बोल जगत गुरु श्री चंद्र भगवान की। श्री चंद्र देवम शिवमाद्वितीयम् अस्मावलिप्तम् शशि शुभ्रवर्णम् पद्मासनस्थम् सुखदम् यतीन्द्रम् वाकाय चित्तये सततम् भजेहम्। आज पिंड तुंग वाली विच महंत बलवंत मुनि जी महाराज जिहड़े इस डेरे के मुखी महंत हन, प्राचीन उदासीन महामंडल की एक बैठक आश्रम विच कीती गई, जिसमें आने वाले भगवान उदासीनाचार्य जगत गुरु भगवान श्री चंद्र जी महाराज का 530वां जन्मोत्सव बड़े धूमधाम से मनाया जाएगा। आने वाले भगवान श्री चंद्र जी महाराज के जन्म जयंती महोत्सव की प्राचीन उदासीन महामंडल की ओर से सभी भेख को, पूरे पंजाब को, साध संगत को लाख लाख बधाई होवे। चेतहु नगरी तारहु गांव, आलख पुरुष द सुमिरहु नाम। बाबा भगवान श्री चंद्र जी महाराज ने नगर चेताने की बात कही थी, नगर नगर जा जा करके आज भी अपने उदासीन भेक के जड़े जो संत महापुरुष हैं वो संगत नू बाबा जी का परम पावन संदेश दे करके चेतन करते हैं, नगर को चेताते हैं, और बाबा जी की बताई हुई जो वाणी है उस वाणी का प्रचार करते हैं। बाबा भगवान श्री चंद्र जी महाराज के पदचिन्हों पर चल करके और जिड़ा जो लोक हितार्थ के काम है, लोक भलाई के कार्य हैं, वो लोक भलाई के कार्य करने के लिए प्राचीन उदासीन महामंडल की ओर से प्रेरणा दीती जाती है। और आने वाले समय में लोक भलाई के लिए ज़्यादा से ज़्यादा बढ़ करके प्राचीन उदासीन महामंडल कार्य करने के लिए अग्रसर है। जैसा कि आने वाले समय में जो स्थिति अपने भेख की कि जड़े छोटे बड़े डेरे हैं आपस बीच जे भी बुराइयां बुलाइयां हो जाती हैं उनको वाद विवाद मिटाइए आपा, एक साथ बैठ करके और वाद विवाद को मिटा करके और आगे चलने की जड़ी जो प्रेरणा है, समर्थ है, वो भगवान श्री चंद्र जी प्रदान करेंगे। ऐसी मंगल कामना के साथ जय श्री चंद्र। श्री चंद्र देवम शिवमाद्वितीयम वस्मावलिप्तम शशि शुभ्रवर्णम पद्मासनस्थम सुखदम यतीन्द्रम वाकाय चित्ते सतम भजेह। गुरुर्ब्रह्मा गुरुर्विष्णु गुरुर्देव महेश्वरा गुरु साक्षात् परब्रह्म तस्मै श्री गुरुवे नमः। बोल जगद्गुरु बाबा श्री चंद्र भगवान की जय। सारे ही महापुरुष
ਸਾਡੇ ਇਸ ਪ੍ਰਾਚੀਨ ਉਦਾਸੀਨ ਮਹਾਮੰਡਲ ਦੇ ਸਾਡੇ ਸਰਪ੍ਰਸਤ ਸਾਡੇ ਗੁਰੂ ਤੁਲਿਆ ਗੁਰੂ ਸਮਾਨ ਸ਼੍ਰੀਮਾਨ ਸ਼੍ਰੀ ਮੰਦ ਸੇਵਾਦਾਸ ਜੀ ਮਹਾਰਾਜ ਕੋਟ ਫਤਿਹ ਵਾਲੇ ਔਰ ਸਾਡੇ ਇਸ ਮੰਡਲ ਦੇ ਪ੍ਰਧਾਨ ਉਸ ਗੱਦੀ ਦੇ ਜਿਸ ਗੱਦੀ ਤੋਂ ਉਦਾਸੀਨ ਪੰਚਾਇਤੀ ਵੱਡੇ ਅਖਾੜੇ ਦੀ ਜਿਹੜੀ ਨੀਂਹ ਚੰਦ੍ਰ ਸ਼ਿਵਮਾਦ ਵੈਸ਼ਮ ਸਸਿ ਸੋਭ੍ਰਵਰ ਪਦਮਾਸਨਸਥਂ ਸੁਖਦਂ ਯਤੀਂਦ੍ਰਂ ਵਾਕਾਯ ਚਿਤੈਃ ਸਤਤਂ ਭਜੇ ਵਾਕਾਯ ਚਿਤੈਃ ਸਤਤਂ ਬੋਲ ਜਗਤ ਗੁਰੂ ਸ੍ਰੀ ਚੰਦ੍ਰ ਭਗਵਾਨ ਕੀ ਜੈ। ਅੱਜ ਪਿੰਡ ਤੁੰਗਵਾਲੀ ਵਿੱਚ ਇਸ ਡੇਰੇ ਕੇ ਮਹੰਤ ਸ੍ਰੀ ਬਲਵੰਤ ਮੁਨੀ ਜੀ ਮਹਾਰਾਜ ਕੇ ਦੁਆਰਾ ਇਹ ਮੀਟਿੰਗ ਆਹੂਤ ਕੀ ਗਈ ਥੀ। ਪ੍ਰਾਚੀਨ ਉਦਾਸੀਨ ਮਹਾਮੰਡਲ ਕੇ ਸਰਪ੍ਰਸਤ ਪੂਜਪਾਤ ਸ੍ਰੀ ਮਹੰਤ ਸੇਵਾਦਾਸ ਜੀ ਮਹਾਰਾਜ, ਪ੍ਰਾਚੀਨ ਉਦਾਸੀਨ ਮਹਾਮੰਡਲ ਕੇ ਲਈ ਸਰਪ੍ਰਸਤ ਮਹੰਤ ਸ੍ਰੀ ਗੋਪਾਲ ਦਾਸ ਜੀ ਮਹਾਰਾਜ ਔਰ ਹਰਿਦੁਆਰ ਸੇ ਪਧਾਰੇ ਹੋਏ ਹਮਾਰੇ ਗੁਰੂਤੁਲ ਮਹੰਤ ਸ੍ਰੀ ਪ੍ਰਕਾਸ਼ ਮੁਨੀ ਜੀ ਮਹਾਰਾਜ, ਮਹੰਤ ਕਮਲਦਾਸ ਜੀ ਮਹਾਰਾਜ, ਮਹੰਤ ਵੀਰੇਂਦਰ ਮੁਨੀ ਜੀ ਮਹਾਰਾਜ, ਮਹੰਤ ਤਿਲਕ ਦਾਸ ਜੀ ਮਹਾਰਾਜ ਔਰ ਲੱਛਾ ਬੱਦੀ ਸੇ ਬਤਾਰੇ ਹੋਏ ਹਮਾਰੇ ਮਹਾਰਾਜ ਸ੍ਰੀ ਮੀਤ ਪ੍ਰਧਾਨ ਮਹੰਤ ਜਮੁਨਾ ਦਾਸ ਜੀ ਮਹਾਰਾਜ, ਮਹੰਤ ਅਖੜਾ ਬੇਰੀ ਵਾਲੇ ਪ੍ਰਤਾਪ ਦਾਸ ਜੀ ਮਹਾਰਾਜ, ਵੱਖ ਵੱਖ ਥਾਂ ਸੋ ਪਧਾਰੇ ਹੋਏ ਸਭੀ ਮਹਾਂਪੁਰਸ਼ ਜੰਡਾਲੀ ਸੇ ਮਹੰਤ ਦਮੋਦਰ ਦਾਸ ਜੀ ਮਹਾਰਾਜ ਔਰ ਹਮਾਰੇ ਬਹੁਤ ਹੀ ਜਿਨਕਾ ਪ੍ਰਾਚੀਨ ਉਦਾਸੀਨ ਮਹਾਮੰਡਲ ਕੇ ਗਠਨ ਮੇ ਜਿਨ੍ਹੋਂ ਅਥਾਹ ਪ੍ਰਸ਼ਨ ਪ੍ਰਯਾਸ ਕੀਆ ਹੈ, ਐਸੇ ਹਮਾਰੇ ਮਹਾਰਾਜ ਜੀ ਮਹੰਤ ਸ਼ਾਂਤਾਨੰਦ ਜੀ ਮਹਾਰਾਜ, ਵੀਰੋ ਕੇ ਕਲਾ ਸਭੀ ਮਹਾਂਪੁਰਸ਼ੋ ਕਾ ਬਹੁਤ ਬਹੁਤ ਧੰਨਵਾਦ ਕਰਤੇ ਹੋਏ, ਜੈਸਾ ਕਿ ਮਹੰਤ ਸੈਕਟਰੀ ਚੰਦਰ ਮੁਨੀ ਜੀ ਮਹਾਰਾਜ ਬਤਾ ਰਹੇ ਸੀਗੇ, ਅੱਜ ਇਸ ਮੰਡਲ ਨੂੰ ਮਜ਼ਬੂਤ ਕਰਨ ਲਈ ਇਹ ਮੰਡਲ ਕੈਸੇ ਮਜ਼ਬੂਤ ਹੋਗਾ, ਇਸਕੋ ਮਜ਼ਬੂਤ ਕਰਨੇ ਕੇ ਲਿਏ ਹਮ ਸਭੀ ਕੋ ਪ੍ਰਯਾਸ ਕਰਨਾ ਹੈ। ਜਬ ਹਮਾਰਾ ਮੰਡਲ ਮਜ਼ਬੂਤ ਹੋਗਾ, ਫਿਰ ਮੰਡਲ ਕੇ ਜਿਹੜੇ ਉਦੇਸ਼ ਹੈ, ਸਬਸੇ ਪਹਿਲਾ ਉਦੇਸ਼ ਹਮਾਰੇ ਕਮਲਦਾਸ ਜੀ ਮਹਾਰਾਜ ਬਤਾ ਰਹੇ ਸੀਗੇ, ਭਗਵਾਨ ਸ੍ਰੀ ਚੰਦਰ ਜੀ ਮਹਾਰਾਜ ਕਾ ਪ੍ਰਚਾਰ ਪ੍ਰਸਾਰ ਅਧਿਕ ਮਾਤਰਾ ਮੇ ਹੋਣਾ ਚਾਹੀਏ, ਕਿਉਂਕਿ ਧੀਰੇ ਧੀਰੇ ਪ੍ਰਚਾਰ ਪ੍ਰਸਾਰ ਇਹ ਵਿਲੁਪਤ ਹੋ ਰਹਾ ਹੈ। ਇਸ ਪਰ ਪ੍ਰਥਮ ਕਾਰ ਹਮਾਰੇ ਪ੍ਰਾਚੀਨ ਉਦਾਸੀਨ ਮਹਾਮੰਡਲ ਕੋ ਕਰਨਾ ਹੈ। ਜੈਸਾ ਬਾਬਾ ਜੀ ਕਾ ਉਦੇਸ਼ ਥਾ, ਚੇਤਹੁ ਨਗਰੀ ਤਾਰਹੁ ਗਾਂ, ਅਲਗ ਪੁਰਸ਼ ਕਾ ਸੁਮਿਰਹੁ ਨਾਮ, ਇਸੀ ਅਰਧਾਲੀ ਕੋ
साक्षात्कार करते हुए और हम सबको आगे बढ़ना है। दूसरा कार्य लोक भलाई के लिए, परमार्थ के लिए ये मंडल कार्य करेगा। गरीबों की सेवा है, दीन दुखियों की सेवा है, वृक्षारोपण है इत्यादि, ये जो लोक भलाई वाले कार्य हैं, जनमानस की भलाई के जिहड़े कार्य हैं, वो प्राचीन उदासीन महामंडल ये कार्य करेगा। और सब तो बड़ी गल ये है कि जो आगे भी अपना पर्व आ रहा है, भगवान श्री चंद्र जी महाराज का 530वां जन्म जयंती महोत्सव, तो सभी महंत साहिबान, सभी महापुरुष अपने अपने डेरों में मनाते हैं, लेकिन उसके लिए ये महामंडल के द्वारा विचार विमर्श करके इस बाद जो तारीख निश्चित की जाएगी, उस तारीख को बहुत ही विराट रूप में जो भी स्थान सुनिश्चित किया जाएगा, उस स्थान पर बहुत ही विराट रूप में भगवान श्री चंद्र जी महाराज का 530वां जन्म जयंती महोत्सव बड़े उत्साह के नाल मनाया जाएगा, बड़े श्रद्धा के नाल मनाया जाएगा। आज हम सबको एकता की लोड़ है। जब हम एक होंगे तो हमारा बल मजबूत होगा। आज हम देखते हैं छोटे छोटे डेरों में बड़े से विवाद उत्पन्न हो जाते हैं, उन विवादों को कैसे शांत किया जाए, उन विवादों से कैसे निपटारा किया जाए, तो हमारे महापुरुषों ने बताया है, वाद विवाद मिटाइए आपा, आपस में बैठ करके और वाद विवाद निपटाने की कोशिश करना चाहिए। और हमें पूर्ण विश्वास है कि हमारा प्राचीन उदासीन महामंडल इस पर बहुत गति के साथ कार्य करेगा, और जितने भी वाद विवाद हैं यदि सामने आएंगे तो उनको आपस में बैठ करके उन विवादों को सुलझाया जाएगा। इसलिए इस मंडल को मजबूत करने के लिए हमारे पूज्य सेवादास जी महाराज ने जो योगदान दिया है, आगे भी ऐसे योगदान हमारे इस मंडल के लिए आते रहेंगे, जिससे हमारा ये मंडल मजबूत होगा और हम इसी तरह लोक भलाई के कार्य को करते हुए आगे बढ़ेंगे। समय ज्यादा हो गया है, सभी को दूरों दूरों आए हैं, जाना भी है, इसलिए ज्यादा कुछ न कहते हुए अपनी वाणी को विराम देते हैं। जय श्री चंद्र। बोल जगत गुरु श्री चंद्र भगवान की जय। ये सन साडे बहुत ही सत्कारयोग प्राचीन उदासीन महामंडल के प्रधान साहब, अज साडे बहुत ही सत्कारयोग महाराज श्री महंत रविंद्रदास जी महाराज अमृतसर वाले ब्रह्म बूटा अखाड़ा, और महाराज ज्ञानी जी महामंडलेश्वर स्वामी डॉक्टर स्वामी राम प्रकाश शास्त्री जी महाराज, महंत बिशन दास जी महाराज चांगरी वाले, होर भी महापुरुष उन्होंने आना सी, कुछ नरात्या की व्यवस्था ऐसी है समय के अनुसार उन्होंने सारे की असं हाजिरी लाने, और समा बड़ा तेजी ना जा रहा। मैं प्रधान जी को बेनती करूँगा कि इस स्थान के जो गद्दी नसीन है महाराज महंत बलवंत मुनि जी महाराज, उन्होंने भी आप चादर देख के सन्मानित करना है। महाराज श्री बलवंत मुनि जी महाराज। श्री चंद्र महाराज की जय, समूह महापुरुषों की जय। आज उदासीन संप्रदाय के इस पावन पवित्र स्थान ते प्राचीन उदासीन महामंडल पंजाब की जिहड़ी रजिस्टर बाड़ी होने तो बाद पहली मीटिंग है, उस दे संबंध विच महामंडल प्राचीन
ਦੇ ਸਾਡੇ ਪ੍ਰੈਜ਼ੀਡੈਂਟ ਦਿਗੰਬਰ ਮੁਨੀ ਜੀ ਮਹਾਰਾਜ, ਵਾਈਸ ਪ੍ਰੈਜ਼ੀਡੈਂਟ ਸ਼੍ਰੀ ਜਮਨਾਦਾਸ ਜੀ ਮਹਾਰਾਜ ਅਤੇ ਸਾਡੇ ਸਰਪ੍ਰਸਤ ਸਵਾਮੀ ਸੇਵਾਦਾਸ ਜੀ ਮਹਾਰਾਜ ਅਤੇ ਹੋਰ ਸਾਰੇ ਮਹਾਂਪੁਰਸ਼, ਪ੍ਰਾਚੀਨ ਉਦਾਸੀਨ ਮਹਾਂਮੰਡਲ ਜਿਨ੍ਹਾਂ ਨੂੰ ਕਿ ਅੱਜ ਕਾਨੂੰਨੀ ਤੌਰ 'ਤੇ ਮਾਨਤਾ ਪ੍ਰਾਪਤ ਕਰਕੇ ਰਜਿਸਟਰਡ ਬਾਡੀ ਹੈ ਜਿਹੜੀ ਉਹ ਹੋਣ ਦੇ ਵਿੱਚ ਆ ਗਈ ਹੈ, ਇਸ ਦੀ ਮੈਂ ਬਹੁਤ ਬਹੁਤ ਵਧਾਈ ਹੈ ਜਿਹੜੀ ਸਵਾਮੀ ਚੰਦਰਮੁਨ ਜੀ ਮਹਾਰਾਜ, ਸ਼ਾਂਤਾਨੰਦ ਜੀ ਮਹਾਰਾਜ, ਗੁਰਮੁਖਦਾਸ ਜੀ ਮਹਾਰਾਜ, ਸਾਰੇ ਹੀ ਮਹਾਂਪੁਰਸ਼ਾਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ। ਮੇਰੇ ਤੋਂ ਪਹਿਲਾਂ ਬਹੁਤ ਸਾਰੀਆਂ ਵਿਚਾਰਾਂ ਮਹਾਂਪੁਰਸ਼ਾਂ ਨੇ ਮੰਡਲ ਪ੍ਰਤੀ, ਭੇਖ ਪ੍ਰਤੀ, ਅਖਾੜਿਆਂ ਪ੍ਰਤੀ ਵਿਚਾਰਾਂ ਹੋਈਆਂ ਨੇ, ਕਿਉਂਕਿ ਵਿਚਾਰ ਕਰਨ ਵਾਸਤੇ ਹੀ ਆਪਾਂ ਅੱਜ ਇਹ ਪਹਿਲੀ ਮੀਟਿੰਗ ਹੈ ਜਿਹੜੀ ਇਸ ਪਾਵਨ ਸਥਾਨ ਤੇ ਰੱਖੀ ਗਈ ਹੈ। ਗੱਲ ਚੱਲ ਰਹੀ ਸੀ ਕਿ ਜਿਹੜਾ ਇਹ ਮੰਡਲ ਹੈ ਜਿਹੜਾ ਕਿ ਮੈਂ ਸਮਝਦਾ ਕਿ ਮੁੜ ਸੁਰਜੀਤ ਹੋਇਆ ਵਾ, ਇਸ ਤੋਂ ਪਹਿਲਾਂ ਵੀ ਇਹ ਮੰਡਲ ਸੀਗਾ ਪਰ ਲੇਕਿਨ ਉਹ ਲਿਪਤ ਹੋ ਗਿਆ, ਖਤਮ ਹੋ ਗਿਆ। ਕੀ ਕਾਰਨ? ਕਿ ਅਸੀਂ ਉਸ ਮੰਡਲ ਪ੍ਰਤੀ ਜਿਹੜੀਆਂ ਸਾਡੀਆਂ ਜ਼ਿੰਮੇਵਾਰੀਆਂ ਲਾਈਆਂ ਸਨ ਉਹ ਜ਼ਿੰਮੇਵਾਰੀਆਂ ਨੂੰ ਪੂਰੀਆਂ ਨਹੀਂ ਕਰ ਸਕੇ। ਆਪਣੇ ਆਪਣੇ ਕੰਮਾਂ ਕਾਰਾਂ ਵਿੱਚ, ਆਪਣੇ ਡੇਰਿਆਂ ਦੇ ਰੁਝੇਵਿਆਂ ਦੇ ਵਿੱਚ ਹੀ ਅਸੀਂ ਉਲਝੇ ਰਹੇ। ਜੋ ਕਾਰਜ, ਜਿਸ ਮਕਸਦ ਲਈ ਇਹ ਮੰਡਲ ਬਣਦੇ ਨੇ, ਜਿਸ ਮਕਸਦ ਲਈ ਇਹ ਸੰਗਠਨ ਬਣਦੇ ਨੇ, ਇਹਨਾਂ ਦੇ ਸਾਹਮਣੇ ਬਹੁਤ ਵੱਡੀਆਂ ਵੱਡੀਆਂ ਚੁਣੌਤੀਆਂ ਆਉਣ ਵਾਲੀਆਂ ਨੇ। ਚੇਤੇ ਰੱਖਿਓ, ਸਾਡੇ ਡੇਰਿਆਂ ਦੀਆਂ ਜਾਇਦਾਦਾਂ ਦੇ ਪ੍ਰਤੀ ਸਰਕਾਰਾਂ ਵੀ ਝਾਕ ਰਹੀਆਂ ਨੇ ਤੇ ਜਿਹੜੇ ਬਾਕੀ ਲੋਕ ਨੇ ਉਹ ਵੀ ਸਾਨੂੰ ਤੱਕ ਰਹੇ ਨੇ ਕਿ ਇਹ ਏਡੀਆਂ ਵੱਡੀਆਂ ਵੱਡੀਆਂ ਜਾਇਦਾਦਾਂ ਦੇ ਮਾਲਕ ਕਿਸ ਤਰ੍ਹਾਂ ਬਣ ਗਏ, ਏਡੀਆਂ ਵੱਡੀਆਂ ਵੱਡੀਆਂ ਗੱਦੀਆਂ ਤੇ ਕਿਸ ਤਰ੍ਹਾਂ ਸੁਸ਼ੋਭਿਤ ਹੋ ਗਏ। ਕਿਉਂਕਿ ਅਸੀਂ ਆਪਣਾ ਪ੍ਰਚਾਰ ਜਿਹੜਾ ਸੀ ਉਹ ਨਹੀਂ ਕਰ ਸਕੇ, ਦੱਸ ਨਹੀਂ ਸਕੇ ਕਿ ਅਸੀਂ ਕੌਣ ਆ। ਜਿਨ੍ਹਾਂ ਦੀ ਕੋਈ ਬੁਨਿਆਦ ਹੀ ਨਹੀਂ, ਜਿਨ੍ਹਾਂ ਦੀ ਕੋਈ ਜੜ ਹੀ ਨਹੀਂ, ਉਹ ਸਾਤੋਂ ਅੱਗੇ ਨਿਕਲ ਚੁੱਕੇ ਨੇ ਤੇ ਸਾਡੀਆਂ ਜੜ੍ਹਾਂ ਤੇ ਪਿਆਰੇ ਉਹ ਬਹੁਤ ਡੂੰਘੀਆਂ ਨੇ, ਪਰ ਅਸੀਂ ਉਸ ਦੇ ਲਈ ਬਿਲਕੁਲ ਅਵੇਸਲੇ ਹਾਂ, ਬਿਲਕੁਲ ਸੁੱਤੇ ਪਏ ਹਾਂ। ਬੜੀ ਖੁਸ਼ੀ ਦੀ ਗੱਲ ਹੈ ਕਿ ਸਤਿਗੁਰੂ ਭਗਵਾਨ ਸ੍ਰੀ ਚੰਦਰ ਮਹਾਰਾਜ ਜੀ ਨੇ ਸਾਡੇ ਸਿਰ ਤੇ ਹੱਥ ਰੱਖ ਕੇ ਸਾਨੂੰ ਇਹ ਸੇਵਾਵਾਂ, ਇਹ ਮੰਡਲ ਬਣਾ ਕੇ ਇਹ ਸੇਵਾਵਾਂ ਸਾਨੂੰ ਸੌਂਪੀਆਂ ਨੇ। ਮੈਂ ਸਮਝਦਾ ਹਾਂ, ਚੇਤੇ ਰੱਖਿਓ, ਯਾਦ ਰੱਖਿਓ, ਜਦੋਂ ਅਸੀਂ ਆਪਣੀ ਵਿਰਾਸਤ ਨੂੰ, ਆਪਣੇ ਸੰਸਕਾਰਾਂ ਨੂੰ ਭੁਲਾ ਦੇਵਾਂਗੇ ਨਾ, ਸਾਡਾ ਵਜੂਦ ਖਤਮ ਹੋ ਜਾਏਗਾ, ਸਾਡਾ ਇਤਿਹਾਸ ਖਤਮ ਹੋ ਜਾਏਗਾ। ਕਿਸੇ ਨੇ ਦੋ ਲਾਈਨਾਂ ਲਿਖੀਆਂ, ਕਹਿੰਦਾ ਵੋ ਲੋਕ ਜਿਹਨੇ ਲੋਕੋਂ ਕੋ ਆਪਣੀ ਵਿਰਾਸਤ ਕਾ ਅਹਿਸਾਸ ਨਹੀਂ ਹੋਤਾ। ਅੱਜ ਧਿਆਨ ਦਿਓ ਜੀ, ਵੋ ਲੋਕ ਜਿਹਨੇ ਲੋਕੋਂ ਕੋ ਆਪਣੀ ਵਿਰਾਸਤ ਕਾ ਅਹਿਸਾਸ ਨਹੀਂ ਹੋਤਾ, ਉਹ ਲੋਕੋਂ ਕਾ ਦੁਨੀਆ ਮੇ ਕੋਈ ਇਤਿਹਾਸ ਨਹੀਂ ਹੋਤਾ। ਸਾਡਾ ਬੜਾ ਭਾਰਾ ਇਤਿਹਾਸ ਹੈ, ਇਸ ਦਾ ਪ੍ਰਚਾਰ ਤੇ ਪ੍ਰਸਾਰ ਕਰਨ ਲਈ ਸਾਡੀਆਂ ਜ਼ਿੰਮੇਵਾਰੀਆਂ ਨੇ। ਇਹ ਡੇਰੇ ਦੁਆਰੇ, ਇਹ ਮੱਠ, ਇਹ ਪ੍ਰਚਾਰ ਕਰਨ ਵਾਸਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਰਿਵਾਰ ਦੇ ਵਿੱਚੋਂ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਘਰ ਨਹੀਂ ਬੈਠੇ, ਸਾਰੀ ਜ਼ਿੰਦਗੀ ਉਹਨਾਂ ਨੇ ਦੇਸ਼ ਦੁਨੀਆ ਦੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ, ਪ੍ਰਭੂ ਪਰਮੇਸ਼ਰ ਦੇ ਮਾਰਗ ਦਰਸ਼ਨ ਦਾ ਪ੍ਰਚਾਰ ਕੀਤਾ ਤੇ ਅਸੀਂ ਉਹਨਾਂ ਦਾ ਚੋਲਾ ਧਾਰਨ ਕੀਤਾ, ਉਹਨਾਂ ਦੇ ਭੇਖ ਨੂੰ ਅਸੀਂ ਅਪਣਾਇਆ ਵਾ, ਅਸੀਂ ਅਡੋਪਟ ਕੀਤਾ। ਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਇਸ ਧਰਮ ਪ੍ਰਤੀ, ਆਪਣੇ ਭੇਖ ਪ੍ਰਤੀ, ਆਪਣੀਆਂ ਸੇਵਾਵਾਂ ਨੇ ਜਿਹੜੀਆਂ ਉਹਨੂੰ ਬਾਖੂਬੀ ਬਿਨਾਂ ਕਿਸੇ ਡਰ ਭਾਅ ਤੋਂ। ਮਹਾਂਪੁਰਸ਼ ਤਾਂ ਕਿਤੇ ਮੁਤਾਇਤ ਹੁੰਦੇ ਹੀ ਨਹੀਂ, ਕਿਉਂਕਿ ਬੇਪਰਵਾਹ ਸਦਾ ਰੰਗ ਹਰ ਕੇ ਜਾ ਕੋ ਬਖਸ਼ ਹੋਵਾਂਗੇ। ਸਾਨੂੰ ਕਿਸੇ ਦਾ ਡਰ ਨਹੀਂ, ਸਾਨੂੰ ਕਿਸੇ ਦਾ ਭੈ ਨਹੀਂ,
ਪਰ ਲੇਕਿਨ ਸਾਨੂੰ ਆਪਣੀਆਂ ਜ਼ਿੰਮੇਵਾਰੀਆਂ ਆਪਣੀਆਂ ਸੇਵਾਵਾਂ ਨਿਰੰਤਰ ਭਗਵਾਨ ਦੇ ਮਾਰਗਦਰਸ਼ਨ ਨੂੰ ਲੈ ਕੇ ਪਿਆਰੋ ਕਰਨੀਆਂ ਪੈਣਗੀਆਂ ਤੇ ਕਰਨੀਆਂ ਚਾਹੀਦੀਆਂ ਨੇ। ਜੇ ਇਸ ਲਈ ਅਸੀਂ ਵਿਸਲੇ ਰਹਿ ਤੇ ਆਉਣ ਵਾਲਾ ਸਮਾਂ ਸਾਡੇ ਲਈ ਬਹੁਤਾ ਚੰਗਾ ਨਹੀਂ ਹੋਏਗਾ। ਇਸ ਕਰਕੇ ਮੇਰੀ ਬੇਨਤੀ ਹੈ, ਮੇਰੇ ਤੋਂ ਬਹੁਤ ਸਾਰੇ ਮਹਾਂਪੁਰਸ਼ ਬੈਠੇ ਨੇ ਜਿਹੜੇ ਬਹੁਤ ਹੀ ਵਿਦਵਾਨ ਨੇ, ਮੈਂ ਇਸ ਗੱਲ ਲਈ ਜ਼ੋਰ ਦੇ ਕੇ ਕਹਿ ਰਿਹਾ, ਬੇਨਤੀ ਕਰ ਰਿਹਾ, ਇਹ ਮੀਟਿੰਗਾਂ ਹੁੰਦੀਆਂ ਰਹਿਣਗੀਆਂ ਪਰ ਉਹਨਾਂ ਮੀਟਿੰਗਾਂ ਦਾ ਜਿਹੜਾ ਰਿਜ਼ਲਟ ਹੈ ਨਾ ਉਹ ਸਾਡਾ ਚੰਗਾ ਪੋਜ਼ਿਟਿਵ ਹੋਣਾ ਚਾਹੀਦਾ। ਮੀਟਿੰਗ ਕਰਕੇ ਚਲੇ ਜਾਣਾ, ਗੱਲਾਂ ਹੋ ਜਾਣੀਆਂ ਸਟੇਜਾਂ ਤੇ, ਉੱਥੇ ਹੀ ਰਹਿ ਜਾਣੀਆਂ, ਏਦਾਂ ਨਹੀਂ ਹੋਣਾ ਚਾਹੀਦਾ। ਇਹ ਸ਼ੁਰੂਆਤ ਹੋਈ ਹੈ, ਇਸ ਨੂੰ ਸਭ ਨੂੰ ਇੱਕਜੁੱਟ ਹੋ ਕੇ ਸਾਰੇ ਮਹਾਂਪੁਰਸ਼ਾਂ ਨੂੰ, ਸਾਰੇ ਭੇਖ ਦੇ ਜਿੰਨੇ ਅਹੁਦੇਦਾਰ ਨੇ ਉਹਨਾਂ ਦਾ ਸਾਥ ਦੇ ਕੇ ਇਹ ਦਰਵਾਜ਼ੇ ਖੁੱਲ੍ਹੇ ਨੇ। ਜਿਹੜਾ ਮਰਜ਼ੀ ਆਓ ਅਤੇ ਉਸ ਲਈ ਇੱਥੇ ਉਸ ਨੂੰ ਸਨਮਾਨ ਅਤੇ ਸਤਿਕਾਰ ਮਿਲੇਗਾ। ਜਿਸ ਤਰ੍ਹਾਂ ਦੇ ਮਹਾਂਪੁਰਸ਼ ਆਪਣੇ ਸੰਤ ਮਹਾਂਪੁਰਸ਼ਾਂ ਦੇ ਨਾਲ ਸਾਡੇ ਇਸ ਮੰਡਲ ਦੇ ਵਿੱਚ ਅੱਜ ਸ਼ਾਮਿਲ ਹੋਏ ਨੇ, ਇਸ ਤਰ੍ਹਾਂ ਕਰਕੇ ਸਾਡੇ ਹੋਰ ਵੀ ਮਹਾਂਪੁਰਸ਼ਾਂ ਨੂੰ ਬੇਨਤੀ ਹੈ ਆ ਮਾਧਿਅਮ ਦੇ ਰਾਹੀਂ ਕਿ ਆਓ ਇਸ ਮੰਡਲ ਦੇ ਵਿੱਚ ਸ਼ਾਮਿਲ ਹੋਵੋ ਅਤੇ ਆਪਣੀਆਂ ਸੇਵਾਵਾਂ ਆਪਣੇ ਪ੍ਰੇਖ ਪ੍ਰਤੀ, ਆਪਣੇ ਅਖਾੜਿਆਂ ਪ੍ਰਤੀ, ਆਪਣੇ ਖੇਡ ਦੁਆਰਿਆਂ ਪ੍ਰਤੀ ਅਸੀਂ ਸਤਰਕ ਹੋ ਕੇ ਕਰਦੇ ਜਾਈਏ ਅਤੇ ਹਮੇਸ਼ਾ ਸਾਡੇ ਜਿਹੜੇ ਡੇਰੇ ਦੁਆਰੇ ਨੇ ਉਹਨਾਂ ਦੀ ਸ਼ਾਨ ਹਮੇਸ਼ਾ ਉੱਚੀ ਰਵੇ ਅਤੇ ਹਮੇਸ਼ਾ ਹੀ ਸ਼ਾਨ ਸ਼ਾਨ ਦੇ ਨਾਲ ਜੀਏ ਅਤੇ ਜਿਸ ਕਾਰਜ ਲਈ ਇਸ ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵਾ ਨਾਮ, ਇਸ ਤੋਂ ਪਿੱਛੇ ਨਹੀਂ ਹੁੰਦਾ, ਭੁੱਲਾ ਚੁੱਕਾ ਦੇਖਿਆ ਵਾ, ਗੱਜ ਕੇ ਆਖੋ ਭਗਵਾਨ ਸ੍ਰੀ ਚੰਦਰ ਮਹਾਰਾਜ ਕੀ। ਆਓ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਮਹਾਮੰਡਲੇਸ਼ਵਰ ਸਵਾਮੀ ਜੋਗਿੰਦਰ ਆਨੰਦ ਮਹਾਰਾਜ ਸੰਗਰੀਆ ਮੰਡੀ ਤੋਂ, ਜਿਨ੍ਹਾਂ ਨੇ ਬੜੇ ਅਮੁੱਲ ਬਚਨ ਆਪਣੇ ਨਾਲ ਸਾਂਝੇ ਕੀਤੇ। ਆਪਣੇ ਸਾਰਿਆਂ ਦੇ ਸਾਹਮਣੇ ਇਹ ਸਮੱਸਿਆਵਾਂ ਆਉਂਦੀਆਂ, ਆਪਣੇ ਸਾਰਿਆਂ ਦੇ ਸਾਹਮਣੇ ਹੀ ਇਹ ਸਮੱਸਿਆਵਾਂ ਆਉਂਦੀਆਂ ਕਿ ਕਈ ਸਥਾਨ ਆਪਣੇ ਖਰਾਬ ਹੋ ਚੁੱਕੇ ਹਨ। ਇੱਕ ਸਥਾਨ ਬਣਾਉਣ ਵਾਸਤੇ ਪੂਰੀ ਜ਼ਿੰਦਗੀ ਲੱਗ ਜਾਂਦੀ ਹੈ ਮਹਾਂਪੁਰਸ਼ਾਂ ਦੀ, ਔਰ ਉਸਨੂੰ ਕਈ ਸ਼ਰਾਰਤੀ ਲੋਕ ਉਹ ਖਰਾਬ ਕਰ ਜਾਂਦੇ ਹਨ। ਉਹਦਾ ਵੀ ਆਪਾਂ ਪੂਰਾ ਹੀ ਖਿਆਲ ਰੱਖਣਾ ਹੈ। ਇਹ ਮਹਾਂਪੁਰਸ਼ਾਂ ਨੇ ਸਾਡੇ ਜੋਗਿੰਦਰ ਮਹਾਰਾਜ ਨੇ ਬਹੁਤ ਸੋਹਣਾ ਉਪਰਾਲੇ ਬਾਰੇ ਗੱਲ ਸਾਂਝੀ ਕਰੀ ਹੈ, ਔਰ ਦੂਸਰੀ ਕਿ ਕੋਸ਼ ਨੂੰ ਆਪਾਂ ਕਾਮਯਾਬ ਕਰਨ ਵਾਸਤੇ ਜਿੱਥੇ ਵੀ ਕਿਤੇ ਕਿਸੇ ਸਥਾਨ ਤੇ ਕੋਈ ਭੰਡਾਰਾ ਹੁੰਦਾ ਹੈ ਆਪਾਂ ਉੱਥੇ ਆਪਣੀ ਸ਼ਰਧਾ ਦੇ ਅਨੁਸਾਰ ਵੱਧ ਤੋਂ ਵੱਧ ਸੇਵਾ ਕਰੀਏ। ਇੱਕ ਬੜੀ ਖੁਸ਼ੀ ਵਾਲੀ ਗੱਲ ਹੈ ਆਪ ਜੀ ਨਾਲ ਅਸੀਂ ਸਾਂਝੀ ਕਰਨੀ ਚਾਹੁੰਦੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀਮਾਨ 108 ਮਹੰਤ ਸੁਖਬੀਰ ਦਾਸ ਜੀ ਮਹਾਰਾਜ ਰਵਾਣਾ ਅਲਵੇਲਾ ਸਿੰਘ, ਉਹ ਅੱਜ ਆਪਣੇ ਇਸ ਮੰਡਲ ਦੇ ਵਿੱਚ ਸ਼ਾਮਿਲ ਹੋ ਰਹੇ ਹੈ, ਸਾਨੂੰ ਬੜੀ ਖੁਸ਼ੀ ਦੀ ਗੱਲ। ਅਸੀਂ ਉਹਨਾਂ ਨੂੰ ਪੂਰੇ ਮੰਡਲ ਵੱਲੋਂ ਜੀ ਆਇਆਂ ਨੂੰ ਕਹਿੰਦੇ ਹਾਂ। ਉਹਨਾਂ ਦੇ ਨਾਲ ਸੰਤ ਦਰਬਾਰੀ ਦਾਸ ਜੀ ਮਹਾਰਾਜ, ਸੰਤ ਸੱਜੂ ਦਾਸ ਜੀ ਔਰ ਸੰਤ ਹਰਦੀਪ ਦਾਸ ਜੀ, ਸੰਤ ਮੇਲੀ ਦਾਸ ਜੀ ਔਰ ਸੰਤ ਸੁਖਬੀਰ ਦਾਸ ਜੀ, ਇਹ ਮਹਾਂਪੁਰਸ਼ ਸ਼ਾਮਿਲ ਹੋ ਰਹੇ ਹੈ। ਸਾਰਿਆਂ ਦਾ ਅਸੀਂ ਸ਼ਾਮਿਲ ਹੋਣ ਤੇ ਜੀ ਆਇਆਂ ਨੂੰ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ। ਔਰ ਅੱਗੇ ਮੈਂ ਹੁਣ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ ਪੁਰਸ਼ੋਤਮ ਦਾਸ ਜੀ ਮਹਾਰਾਜ ਮਾਨਸਾ ਮੰਡੀ ਤੋਂ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ 5-4 ਮਿੰਟਾਂ ਦੇ ਅੰਦਰ ਆਪਣੇ ਵਿਚਾਰ ਸਾਂਝੇ ਕਰਕੇ ਆਪਣੇ ਵਿਚਾਰ ਦੀਆਂ ਜੋ ਮਨ ਦੇ ਵਿੱਚ ਉਬਾਲੇ ਹੈ
ਉਹ ਸੰਗਤਾਂ ਨਾਲ ਮਹਾਂਪੁਰਸ਼ਾਂ ਨਾਲ ਸਾਂਝੇ ਕਰਨ। ਮਹਾਰਾਜ ਸ੍ਰੀ ਪੁਰਸ਼ੋਤਮ ਦਾਸ ਜੀ ਮਹਾਰਾਜ ਸ਼੍ਰੀ ਚੰਦ੍ਰਦੇਵ ਸ਼ਿਵਮ ਭਸਮਾਵਲਿਪਤਮ ਸ਼ਸ਼ੀ ਸ਼ੁਭਵਰਣਮ ਪਦਮਾਸਨਸਥਮ ਸੁਖਦਮ ਜਿਤੇਂਦ੍ਰੇ ਵਾਕਿਆਯ ਚਿੱਤੇ ਸਤਤਮ ਭਜੇ। ਮੇਰੇ ਪਰਮ ਸਤਿਕਾਰਯੋਗ ਗੁਰੂ ਮੂਰਤੀ ਉਦਾਸੀਨ ਪ੍ਰਾਚੀਨ ਮਹਾਂਮੰਡਲ ਦੇ ਸਰਪ੍ਰਸਤ ਸਵਾਮੀ ਮਹਾਨ ਸੇਵਾਦਾਸ ਜੀ ਮਹਾਰਾਜ ਅਤੇ ਸਾਡੇ ਇਸ ਪ੍ਰਾਚੀਨ ਉਦਾਸੀਨ ਮਹਾਂਮੰਡਲ ਦੇ ਪ੍ਰਧਾਨ ਸ਼੍ਰੀਮਾਨ 108 ਮਹੰਤ ਦੈਗੰਬਰ ਮੁਨੀ ਜੀ ਮਹਾਰਾਜ, ਅਖਾੜਾ ਸੰਗਲ ਵਾਲਾ ਅੰਮ੍ਰਿਤਸਰ ਅਤੇ 22 ਪ੍ਰਧਾਨ ਮਹੰਤ ਜਮਨਾ ਦਾਸ ਜੀ ਮਹਾਰਾਜ ਅਤੇ ਸਮੁੱਚੇ ਹੀ ਉਦਾਸੀਨ ਭੇਖ ਉਦਾਸੀਨ ਵੱਡਾ ਅਖਾੜਾ ਨਯਾ ਅਖਾੜਾ ਦੇ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਕੋਟਿਨ ਕੋਟ ਵਾਰ ਪ੍ਰਣਾਮ ਕਰਦਾ ਹੋਇਆ ਆਗਿਆ ਮੰਗਦਾ ਹਾਂ, ਕਿਉਂਕਿ ਬੱਚਾ ਹਾਂ ਆਪ ਜੀ ਦਾ, ਆਪ ਜੀ ਦੇ ਆਸ਼ੀਰਵਾਦ ਦੇ ਨਾਲ ਹੀ ਅੱਗੇ ਵਧਣਾ। ਮਹਾਰਾਜ ਜੀ ਆਪਣੇ ਇਸ ਪ੍ਰਾਚੀਨ ਉਦਾਸੀਨ ਮਹਾਂਮੰਡਲ ਦਾ ਗਠਨ ਹੋ ਕੇ ਇਹਦੀ ਰਜਿਸਟਰੇਸ਼ਨ ਹੋਈ ਹੈ, ਇਹਦੀਆਂ ਸਭ ਹੀ ਪੂਰੀ ਸੰਪਰਦਾਇ ਨੂੰ ਉਦਾਸੀਨ ਸੰਪਰਦਾਇ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਮਹਾਰਾਜ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਦਾ ਵੀ ਸਾਡਾ ਇਹ ਮੰਡਲ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਅੱਜ ਤੋਂ ਜਿੰਨੇ ਅਸੀਂ ਇਸ ਦੇ ਅਹੁਦੇਦਾਰ ਹਾਂ ਅਸੀਂ ਇਹ ਸਫਤ ਖਾ ਕੇ ਚੱਲਦੇ ਹਾਂ, ਕਿਉਂਕਿ ਜਦੋਂ ਮੰਡਲ ਬਣ ਗਿਆ ਉਹ ਪੂਰੇ ਪੰਜਾਬ ਦਾ, ਦੋਨੋਂ ਅਖਾੜਿਆਂ ਦੇ ਮਹਾਂਪੁਰਸ਼ਾਂ ਦਾ, ਹੋਰ ਕੋਈ ਵੀ ਕਮੇਟੀ ਹੋਵੇ, ਕੋਈ ਵੀ ਮੰਡਲ ਹੋਰ ਹੋਵੇ, ਅਸੀਂ ਇਹ ਨਹੀਂ ਸੋਚਾਂਗੇ ਵੀ ਉਹ ਫਲਾਣੇ ਸਥਾਨ ਦਾ ਕਾਰਜ ਹੈ ਆਪਾਂ ਨਹੀਂ ਕਰਨਾ। ਇਹ ਸਾਡੇ ਅੰਦਰ ਦਿਲ ਦ੍ਰਿੜ ਸੰਕਲਪ ਹੋਵੇ, ਕਿਉਂਕਿ ਵਾਦ ਵਿਵਾਦ ਬਹੁਤ ਸਥਾਨਾਂ ਤੇ ਚੱਲ ਰਹੇ ਨੇ, ਉੱਥੇ ਕੀ ਹੁੰਦੀ ਆ, ਕਈ ਜਗ੍ਹਾ ਜਾਣ ਦਾ ਮੌਕਾ ਮਿਲਿਆ, ਅਗਲੇ ਕਹਿੰਦੇ ਵੀ ਤੁਹਾਡੇ ਮੰਡਲ ਵਾਲੇ ਸੰਤ ਕਿੱਥੇ ਨੇ, ਤੁਹਾਡੇ ਮਹਾਂਪੁਰਸ਼ ਕਿੱਥੇ ਨੇ, ਉਹਨਾਂ ਨੂੰ ਲੈ ਕੇ ਆਓ, ਕੋਈ ਵਿਚਾਰ ਕਰੀਏ। ਆਪਣਾ ਉੱਥੇ ਜਾਣਾ ਬਹੁਤ ਜ਼ਰੂਰੀ ਹੋਊ, ਕੋਈ ਵੀ ਸਥਾਨ ਹੋਵੇ, ਕਿਉਂਕਿ ਇਸ ਕਰਕੇ ਆਪਾਂ ਇਸ ਮੰਡਲ ਦੇ ਵਿੱਚ ਜਿਹੜੀਆਂ ਸਾਡੀਆਂ ਲੁਪਤ ਹੋ ਰਹੀਆਂ ਚੀਜ਼ਾਂ ਪਹਿਲਾਂ ਸਾਡੇ ਦੇਖਣ ਨੂੰ ਮਿਲਦੇ ਸੀ, ਮਾਸਿਕ ਪੱਤਰ ਆਉਂਦੇ ਸੀ, ਸਾਲਾਨਾ ਆਉਂਦੇ ਸੀ, ਉਹਨਾਂ ਦੇ ਵਿੱਚ ਕੁਛ ਕੁਛ ਮਾਤਰ ਇਤਿਹਾਸਕ
ਚੀਜ਼ਾਂ ਸਾਡੀਆਂ ਹੁੰਦੀਆਂ ਸੀ, ਮਹਾਂਪੁਰਸ਼ਾਂ ਦੇ ਅਨੁਭਵ ਹੁੰਦੇ ਸੀ, ਉਹ ਸਾਡੇ ਪੱਤਰ ਬਿਲਕੁਲ ਬੰਦ ਹੋਏ ਪਏ ਨੇ, ਸਾਡਾ ਜਿਹੜਾ ਲਿਖਤੀ ਚੀਜ਼ ਆਉਂਦੀ ਸੀ ਉਹ ਬੰਦ ਹੋਈ ਪਈ ਹੈ। ਹੁਣ ਹੀ ਉਹ ਸਾਰਿਆਂ ਦੀ ਸਹਿਮਤੀ ਨਾਲ ਹੀ ਸਾਡੀਆਂ ਉਹ ਚੀਜ਼ਾਂ ਲੁਪਤ ਹੋਈਆਂ ਦੁਬਾਰੇ ਚੱਲਣ, ਕਿਉਂਕਿ ਪਹਿਲਾਂ ਕਿੰਨੀਆਂ ਆਪਾਂ ਦੇਖੀਆਂ ਆ ਜਿਹੜੀਆਂ ਫੋਟੋਆਂ ਛਪਦੀਆਂ, ਇਹ ਕਈ ਫੋਟੋਆਂ ਉਹ ਰਸਾਲਿਆਂ ਦੇ ਵਿੱਚੋਂ ਮਿਲਦੀਆਂ ਹੁੰਦੀਆਂ ਸੀ। ਸਾਡੇ ਮਾਤਰੇ ਬਾਣੀ ਛਪੇ ਹੁੰਦੇ ਸੀ, ਆਰਤੀਆਂ ਅਰਦਾਸਾਂ ਸਭ ਚੀਜ਼ਾਂ ਹੁੰਦੀਆਂ ਸੀ, ਦਵਾਈਆਂ ਦੇ ਨੁਸਖੇ ਹੁੰਦੇ ਸੀ, ਵਿਸ਼ੇਸ਼ ਕਥਾ ਕਹਾਣੀਆਂ ਉਹਦੇ ਵਿੱਚ ਹੁੰਦੀਆਂ ਸੀ, ਉਹ ਚੀਜ਼ ਬਿਲਕੁਲ ਬੰਦ ਹੋ ਚੁੱਕੀ ਹੈ। ਇਹ ਵੀ ਆਪਾਂ ਨੂੰ ਸਾਰਿਆਂ ਨੂੰ ਉਹ ਚੀਜ਼ਾਂ ਧਿਆਨ ਦੇ ਵਿੱਚ ਰੱਖਦੇ ਹੋਏ, ਜਿਸ ਤਰ੍ਹਾਂ ਮਹਾਰਾਜ ਜੀ ਨੇ ਇੱਕ ਇਹ ਕਿਹਾ ਵੀ ਪੈਸੇ ਬਿਨਾਂ ਕੁਛ ਚੱਲਣਾ ਨਹੀਂ, ਉਹ ਵੀ ਸਾਡਾ ਸਾਰਿਆਂ ਦਾ ਉੱਤਰ ਦੇਦਾ, ਅਸੀਂ ਬਹੁਤ ਜਗ੍ਹਾ ਪੈਸਾ ਲਾਉਂਦੇ ਹਾਂ, ਆਪਣੇ ਅਸਥਾਨਾਂ 'ਤੇ ਭੰਡਾਰੇ ਕਰਦੇ ਹਾਂ, ਉੱਥੇ ਵੀ ਅਸੀਂ ਪੈਸਾ ਲਾਉਂਦੇ ਹਾਂ। ਉਹ ਪੈਸਾ ਲੱਗਿਆ ਘੱਟ ਦਿਸਦਾ, ਜਦੋਂ ਇੱਧਰ ਪੈਸਾ ਲੱਗੂ ਸਾਡੇ ਪ੍ਰਚਾਰ ਪ੍ਰਸਾਰ 'ਤੇ ਜਿਹੜਾ ਪੈਸਾ ਲੱਗੂ ਉਹ ਸਾਡਾ ਦਿਸੂਗਾ, ਉਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੂਗਾ ਵੀ ਉਦਾਸੀਨ ਭੇਖ ਹੈ ਕੀ ਆ। ਜਿਵੇਂ ਬਾਬਾ ਜੀ ਨੇ ਕਿਹਾ, ਕੋਈ ਬਾਬਾ ਸ੍ਰੀ ਚੰਦ ਸਾਹਿਬ ਜੀ ਬਾਰੇ ਨਹੀਂ ਜਾਣਦਾ, ਕਿਉਂ ਨਹੀਂ ਜਾਣਦਾ, ਉਹ ਕਿਹਦੀ ਕਮੀ ਆ, ਸਾਡੀ ਕਮੀ ਆ। ਸਾਡੇ ਵੱਡਿਆਂ ਦੇ ਵਿੱਚ ਇਹ ਚੀਜ਼ ਹੋਊਗੀ, ਅਸੀਂ ਬੱਚੇ ਹਾਂ, ਅਸੀਂ ਸਿੱਖਣਾ ਕਿਤੋਂ ਆ, ਆਪਣੇ ਵੱਡਿਆਂ ਤੋਂ, ਸਾਡੇ ਵੱਡੇ ਸਾਡੇ ਸਿਰ 'ਤੇ ਹੱਥ ਰੱਖਣਗੇ ਤਾਂ ਅਸੀਂ ਇਹ ਚੀਜ਼ਾਂ ਨੂੰ ਅੱਗੇ ਲੈ ਕੇ ਆਈਏ। ਜਮਾਤਾਂ ਆਉਂਦੀਆਂ, ਜਮਾਤ ਦੇ ਵਿੱਚ ਮੈਂ ਜਿਸ ਵੇਲੇ ਰਾਮਝਾੜੀ ਦੇ ਵਿੱਚ ਸੀ, ਉਸ ਵੇਲੇ ਜਮਾਤ ਦੇ ਅੱਗੇ ਬੇਨਤੀ ਕੀਤੀ ਸੀ ਵੀ ਮਹਾਰਾਜ ਜੀ ਸਾਡੀਆਂ ਦੋ ਚੀਜ਼ਾਂ ਜ਼ਰੂਰੀ ਹੈ। ਅੱਜ ਹਰ ਕੋਈ ਬੰਦਾ ਦੁਕਾਨ ਤੋਂ ਕੱਪੜਾ ਖਰੀਦ ਕੇ ਪਾ ਲੈਂਦਾ ਭਗਵਾਂ, ਔਰ ਭਾਗਵੇਂ ਕੱਪੜੇ ਨੂੰ ਦੇਖ ਕੇ ਨਫ਼ਰਤ ਪੈਦਾ ਹੋਈ ਪਈ ਆ, ਉਹ ਐਸੇ ਗਲਤ ਕੰਮ ਕਰਦੇ ਨੇ, ਉਹਨਾਂ ਦਾ ਕੋਈ ਅੱਗੇ ਦਾ ਪਤਾ ਨਹੀਂ, ਉਹਨਾਂ ਦੇ ਕੋਈ ਪਿੱਛੇ ਦਾ ਪਤਾ ਨਹੀਂ। ਸਾਡਾ ਕੋਈ ਠੋਸ ਪ੍ਰਮਾਣ ਪੱਤਰ ਕਿਉਂ ਨਹੀਂ ਹੈ? ਹਰ ਸੰਸਥਾ ਨੇ ਆਨਲਾਈਨ ਕਰ ਰੱਖੇ ਹੈ, ਆਪਾਂ ਕਿਸੇ ਦੇ ਕਿਸੇ ਵੀ ਸੰਸਥਾ ਦੇ ਵਿੱਚ ਚਲੇ ਜਾਓ, ਉਹਨਾਂ ਦੇ ਰਿਕਾਰਡ ਮਿਲਣਗੇ। ਪਰ ਅਸੀਂ ਸਾਡੀਆਂ ਪੁਰਾਣੀਆਂ ਜਿਹੜੀਆਂ ਮਰਜ਼ਾਦਾ ਸੀ, ਗੁਰ ਪ੍ਰਣਾਲੀਆਂ ਪੁੱਛੀਆਂ ਜਾਂਦੀਆਂ ਸੀ, ਮਰਜ਼ਾਦਾ ਟਕਸਾਲ ਪੁੱਛੀ ਜਾਂਦੀ ਸੀ, ਅੱਜ ਸਭ ਕੁਝ ਬੰਦ ਹੁੰਦਾ ਜਾ ਰਿਹਾ। ਪਰ ਉਹ ਜਿਹੜੇ ਭੇਖ ਦੇ ਵਿੱਚ ਆ ਕੇ ਉਹ ਗਲਤੀਆਂ ਕਰਦੇ ਹੈ, ਉਹਨਾਂ ਨੂੰ ਉਸੇ ਵੇਲੇ ਉਹ ਸਜ਼ਾ ਦਿੱਤੀ ਜਾਵੇ ਵੀ ਭਾਈ ਤੂੰ ਕਿਸ ਤਰ੍ਹਾਂ ਭੇਖ ਧਾਰਨ ਕੀਤਾ, ਸਾਡੇ ਅਖਾੜੇ ਦੇ ਵਿੱਚ ਪੂਰੀ ਦੀ ਪੂਰੀ ਅਟੈਚਮੈਂਟ ਹੋਵੇ ਦੋਨੋਂ ਅਖਾੜਿਆਂ ਦੀ, ਔਰ ਇੱਥੋਂ ਦੇ ਅਸਥਾਨਾਂ ਦੀ ਪਤਾ ਹੋਵੇ ਵੀ ਕੌਣ ਹੈ। ਕੋਈ ਵੀ ਸੰਤ ਬਣਦਾ ਉਹਦਾ ਪਤਾ ਤਾਂ ਹੋਵੇ। ਇਸ ਕਰਕੇ ਆਪਾਂ ਇਹ ਚੀਜ਼ ਧਿਆਨ ਦੇ ਵਿੱਚ, ਮੰਡਲ ਆਪਣਾ ਧਿਆਨ ਦੇ ਵਿੱਚ ਰੱਖੇ ਇਸ ਚੀਜ਼ ਨੂੰ, ਜ਼ਰੂਰੀ ਆ। ਅੱਜ ਹਰ ਚੀਜ਼ ਆਨਲਾਈਨ ਹੈ, ਆਧਾਰ ਕਾਰਡ ਦੇ ਨਾਲ ਅਟੈਚ ਹਰ ਕਿਸੇ ਦਾ ਪੇਪਰ ਅਟੈਚ ਹੋ ਰਿਹਾ, ਫੋਨ ਨੰਬਰ ਅਟੈਚ ਹੋ ਰਿਹਾ ਆਧਾਰ ਕਾਰਡ ਦੇ ਨਾਲ। ਪਰ ਇਹ ਪ੍ਰਾਚੀਨ ਜਿਹੜੀ ਉਦਾਸੀਨ ਸੰਪਰਦਾ ਹੈ ਉਹ ਦਿਨੋ ਦਿਨ ਥੱਲੇ ਵੱਲ ਨੂੰ ਜਾ ਰਹੀ ਹੈ, ਉਹ ਕਿਤੇ ਵੀ ਆਨਲਾਈਨ ਨਹੀਂ ਦਿਸਦੀ, ਕੋਈ ਠੋਸ ਸਬੂਤ ਨਹੀਂ ਮਿਲ ਰਿਹਾ ਉਹਦਾ। ਇਸ ਕਰਕੇ ਜਿੰਨਾ ਸਾਡਾ ਠੋਸ ਇਤਿਹਾਸ ਹੈ, ਜਿੰਨੇ ਗੁਰੂ ਸਾਹਿਬਾਂ ਦੇ ਨਾਲ ਮਿਲਾਪ ਨੇ, ਜਿਹੜੀਆਂ ਸਾਡੀਆਂ ਪ੍ਰਾਚੀਨ ਪੱਧਤੀਆਂ ਜਿੱਥੋਂ ਵਿੱਦਿਆ ਦਾ ਆਦਾਨ ਪ੍ਰਦਾਨ ਹੁੰਦਾ ਸੀ, ਜਿੱਥੋਂ ਦਵਾਈ ਬੂਟੀ ਦਾ
ਆਦਾਨ ਪ੍ਰਦਾਨ ਹੁੰਦਾ ਸੀ ਔਰ ਹਰ ਡੇਰੇ ਦੇ ਵਿੱਚ ਦਵਾਈ ਦੇ ਬੂਟੀ ਦਾ ਆਦਾਨ ਪ੍ਰਦਾਨ ਇੱਕ ਦੂਸਰੇ ਤੋਂ ਕਰਦੇ ਸੀ ਆਪਾਂ। ਅੱਜ ਉਹ ਚੀਜ਼ਾਂ ਲੁਪਤ ਹੁੰਦੀਆਂ ਜਾ ਰਹੀਆਂ। ਸਾਨੂੰ ਇਸ ਚੀਜ਼ ਤੇ ਵਿਸ਼ੇਸ਼ ਧਿਆਨ ਦੇਣਾ ਚਾਹੀਦਾ। ਸਾਡੀ ਵਿੱਦਿਆ ਕਿੱਥੇ ਚਲੀ ਗਈ? ਜਦੋਂ ਕੋਈ ਫਖਰ ਹੁੰਦਾ ਸੀ ਸਾਡੇ ਗੁਰਦੇਵ ਸਵਾਮੀ ਨਿਰੰਜਨ ਦੇਵ ਜੀ ਮਹਾਰਾਜ ਜੀ ਦਾ, ਆਪ ਜੀ ਨੇ ਨਾਮ ਸੁਣਿਆ ਹੋਣਾ, ਜਿੱਥੇ ਉਹਨਾਂ ਦੀ ਗੱਲ ਹੁੰਦੀ ਸੀ ਵਿੱਦਿਆ ਤੋਂ ਹੁੰਦੀ ਸੀ। ਉਹਨਾਂ ਨੇ ਪੂਰੇ ਭਾਰਤ ਵਰਸ਼ ਦੇ ਵਿੱਚ ਭਰਮਣ ਕੀਤਾ, ਪੂਰੇ ਖੱਟ ਦਰਸ਼ਨ ਨੂੰ ਲੈ ਕੇ ਭਰਮਣ ਕੀਤਾ ਔਰ ਉਹਨਾਂ ਨੇ ਕੀ ਕੀਤਾ? ਵਿੱਦਿਆ ਦਾਨ। ਅੱਜ ਕਿਤੇ ਵੀ ਚਲੇ ਜਾਓ ਪਤਾ ਲੱਗਦਾ ਵੀ ਸਵਾਮੀ ਜੀ ਦੇ ਵਿਦਿਆਰਥੀ ਆ, ਕਿਉਂਕਿ ਉਹ ਉਦਾਸੀ ਭੇਖ ਦੇ ਵਿੱਚ ਇੱਕ ਪ੍ਰਚਾਰ ਪ੍ਰਸਾਰ ਬਿਰਖਤ ਮੰਡਲੀ ਦੇ ਵਿੱਚ ਰਹਿ ਕੇ ਵੀ ਉਹਨਾਂ ਨੇ ਵਿੱਦਿਆ ਦਾ ਦਾਨ ਕੀਤਾ। ਔਰ ਫਿਰ ਉਸ ਤੋਂ ਬਾਅਦ ਅੱਜ ਆਪਾਂ ਸਾਰੇ ਇਕੱਤਰ ਹੋਏ ਹਾਂ, ਮੰਡਲ ਬਣਿਆ, ਮੰਡਲ ਦੇ ਵਿੱਚ ਸਾਰੇ ਸ਼ਾਮਿਲ ਹੋਏ ਆ, ਪੂਰੇ ਭੇਖ ਦਾ ਹੱਥ ਆਪਣੇ ਸਿਰ ਦੇ ਉੱਪਰ ਹੈ। ਭੇਖ ਦੇ ਚਰਨਾਂ ਵਿੱਚ ਵੀ ਜਾ ਕੇ ਆਪਾਂ ਬੇਨਤੀ ਕਰੀਏ ਵੀ ਸਾਡੀਆਂ ਜਿਹੜੀਆਂ ਲੁਪਤ ਹੋਈਆਂ ਚੀਜ਼ਾਂ ਉਹਨਾਂ ਨੂੰ ਇਕੱਤਰ ਕਰਨ ਦੀ ਕੋਸ਼ਿਸ਼ ਕਰੀਏ। ਸਾਡੇ ਬਾਬਾ ਜੀ ਦੇ ਕਿੱਥੇ ਕਿੱਥੇ ਗਏ ਸਾਨੂੰ ਉਹ ਨਹੀਂ ਪਤਾ ਅਜੇ ਤੱਕ। ਠੋਸ ਸਬੂਤ ਸਾਡੇ ਅਸਥਾਨ ਉਹ ਕਿੱਥੇ ਨੇ? ਹੁਣ ਨਾਨਕ ਚੱਕ ਦੀ ਸੇਵਾ ਮਹਾਰਾਜ ਤਿਲਕਦਾਸ ਜੀ ਨੇ ਸੰਭਾਲੀ ਹੈ ਤਾਂ ਪਤਾ ਲੱਗਣ ਲੱਗ ਗਿਆ ਵੀ ਨਾਨਕ ਚੱਕ ਹੈ, ਬਾਬਾ ਜੀ ਦੀ ਤਪ ਸਥਲੀ ਹੈ। ਇਸ ਤਰ੍ਹਾਂ ਇਹਨਾਂ ਦੇ ਨਾਲ ਵੀ ਆਪਣਾ ਸਹਿਯੋਗ ਕਰਨਾ ਬਣਦਾ ਹੈ ਕਿਉਂਕਿ ਇਤਿਹਾਸਿਕ ਜਗ੍ਹਾ ਤੇ ਨੇ ਉਹ। ਇਸ ਕਰਕੇ ਆਪਾਂ ਜਿੰਨਾ ਵੀ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਆਪਾਂ ਇਹਨੂੰ ਪੂਰੇ ਪੱਕੇ ਤੌਰ ਤੇ ਅੱਗੇ ਲੈ ਕੇ ਚੱਲੀਏ। ਵਿੱਦਿਆ ਸਭ ਤੋਂ ਜ਼ਰੂਰੀ ਵਿੱਦਿਆ ਹੈ, ਵਿੱਦਿਆ ਦਾ ਪ੍ਰਸਾਰ ਆਪਣਾ ਵਧਾਈਏ ਕਿਉਂਕਿ ਜਦੋਂ ਸਾਡੇ ਵਿਦਿਆਰਥੀ ਹੋਣਗੇ ਅੱਗੇ ਜਾ ਕੇ ਉਹ ਬੁਲਾਰੇ ਬਣਨਗੇ ਤੇ ਉਹੀ ਬੋਲ ਸਕਣਗੇ। ਜਦੋਂ ਕੋਈ ਵਿੱਦਿਆ ਹੀ ਨਹੀਂ ਪੜ੍ਹਿਆ ਹੋਊਗਾ, ਕੋਈ ਇਤਿਹਾਸ ਹੀ ਨਹੀਂ ਪੜ੍ਹਿਆ ਹੋਊਗਾ ਤੇ ਬੋਲੂਗਾ ਕੀ? ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਦੇਣ ਵਾਲੇ ਸਾਡੇ ਮਹਾਂਪੁਰਸ਼, ਅੱਜ ਸਾਨੂੰ ਗੁਰੂ ਗ੍ਰੰਥ ਸਾਹਿਬ ਦੇਣ ਤੋਂ ਮਨਾਹੀ ਹੋ ਰਹੀ ਹੈ। ਇੱਥੋਂ ਤੱਕ ਲਿਆਉਣ ਵਾਲੇ ਸਾਡੇ ਮਹਾਂਪੁਰਸ਼ ਨੇ ਜਿਨ੍ਹਾਂ ਨੇ ਨਗਰਾਂ ਦੇ ਵਿੱਚ ਜਾ ਕੇ ਬਾਬਾ ਜੀ ਦੇ ਇਸ ਬਚਨ ਤੇ ਪੈਰਾਂ ਦੇ ਕੇ ਚੇਤੋ ਨਗਰੀ ਤਾਰੋ ਗਾਮ ਅਲਖ ਪੁਰਖ ਕਾ ਸਿਮਰੋ ਨਾਮ, ਉਸ ਗੱਲ ਤੇ ਪੈਰਾਂ ਦੇ ਕੇ ਨਗਰਾਂ ਦੇ ਵਿੱਚ ਚੇਤਨਤਾ ਲਿਆ ਕੇ ਗੁਰੂ ਮਹਾਰਾਜ ਦਾ ਪ੍ਰਚਾਰ ਪ੍ਰਸਾਰ ਕਰਦੇ। ਔਰ ਅੱਜ ਸਾਡੇ ਤੋਂ ਹੀ ਗੁਰੂ ਮਹਾਰਾਜ ਦੇ ਸਰੂਪ ਲਿਜਾਏ ਜਾਂਦੇ ਆ। ਅਸੀਂ ਇਹ ਚੀਜ਼ਾਂ ਤਾਂ ਠੋਸ ਲੈ ਕੇ ਆਪਾਂ ਅਧਿਕਾਰ ਬਣਦਾ ਆਪਣਾ ਸਾਰਿਆਂ ਦਾ, ਆਪਾਂ ਨੂੰ ਇਹ ਸਾਰੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਇਹ ਚੀਜ਼ਾਂ ਮਹਾਰਾਜ ਜੀ ਇਹ ਤੋਂ ਬਿਨਾਂ ਆਪਣਾ ਕੁਛ ਨਹੀਂ ਹੈ, ਵਿੱਦਿਆ ਤੋਂ ਬਿਨਾਂ ਸਾਡਾ ਕੁਛ ਨਹੀਂ ਹੈ, ਵਿੱਦਿਆ ਤੋਂ ਬਿਨਾਂ ਅਸੀਂ ਕੁਛ ਵੀ ਨਹੀਂ ਕਰ ਸਕਦੇ। ਇਸ ਕਰਕੇ ਪਹਿਲ ਵਿੱਦਿਆ ਨੂੰ ਦਈਏ ਔਰ ਜਿਹੜੇ ਬੈਰ ਵਿਰੋਧ ਬਣੇ ਪਏ ਨੇ ਉਹਨਾਂ ਨੂੰ ਦੂਰ ਕਰੀਏ। ਜਦੋਂ ਅਸੀਂ ਇੱਕ ਮੰਚ ਤੇ ਸਾਰੇ ਇਕੱਠੇ ਹੋਣ ਲੱਗ ਗਏ ਕਾਰਜ ਆਪਣੇ ਆਪ ਹੋਣਗੇ। ਮੈਂ ਸਭ ਦਾ ਬੱਚਾ ਹਾਂ, ਵੱਧ ਘੱਟ ਬੋਲ ਗਿਆ ਹੋ ਤਾਂ ਆਪ ਮਹਾਂਪੁਰਸ਼ ਬਖਸ਼ਣ ਯੋਗ ਹਨ, ਬਖਸ਼ ਲੈਣਾ। ਬੋਲ ਜਗਤ ਗੁਰੂ ਬਾਬਾ ਸ੍ਰੀ ਚੰਦਰ ਮਹਾਰਾਜ ਕੀ ਜੈ। ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਤਪਸਵੀ ਬਾਬਾ ਸੋਹਨ ਦਾਸ ਜੀ ਮਹਾਰਾਜ ਕੀ ਜੈ। ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਮਹੰਤ ਪੁਰਸ਼ੋਤਮ ਦਾਸ ਜੀ, ਬੜਾ ਸੋਹਣਾ ਉਹਨਾਂ ਨੇ ਆਪਾਂ ਨੂੰ ਚਾਨਣਾ ਪਾਇਆ ਜਗਤ ਗੁਰੂ ਭਗਵਾਨ ਸ੍ਰੀ ਚੰਦਰ ਜੀ ਬਾਰੇ। ਔਰ
ਵਿਦਿਆ ਬਾਰੇ ਡੇਰਿਆਂ ਬਾਰੇ ਬੜਾ ਸੋਹਣਾ ਪਾਇਆ ਚਾਨਣਾ। ਅਸੀਂ ਉਹਨਾਂ ਦੇ ਬਚਨਾਂ ਦੇ ਨਾਲ ਸਹਿਮਤ ਹੈ। ਪਾਣੀ ਵਾਲਿਆਂ ਨੂੰ ਬੇਨਤੀ ਹੈ ਕੋਈ ਏਡੀ ਗੱਲ ਨੀ, ਇੰਨੀ ਗਰਮੀ ਨੀ ਹੈ, ਤੁਸੀਂ 10 ਮਿੰਟ ਖੜ ਜਾਓ ਬਸ, ਇੰਨਾ ਕੋਈ ਬੜਾ ਵੱਡਾ ਕੰਮ ਨੀ ਹੈ, ਖੜ ਜਾਓ ਤੁਸੀਂ 10 ਮਿੰਟ ਵਾਸਤੇ। ਸਮਾਂ ਬੜਾ ਤੇਜ਼ੀ ਨਾਲ ਜਾ ਰਿਹਾ ਹੈ, ਅਸੀਂ ਜ਼ਿਆਦਾ ਸਮਾਂ ਨਹੀਂ ਲਵਾਂਗੇ। ਸਾਡੇ ਪੁਰ ਇਸ ਪ੍ਰਾਚੀਨ ਉਦਾਸੀਨ ਮਹਾਂਮੰਡਲ ਦੇ ਵਿੱਚ ਹੁਣੇ ਹੁਣੇ ਪਹੁੰਚੇ ਸਾਡੇ ਸਤਿਕਾਰਯੋਗ ਮਹੰਤ ਦਮੋਦਰ ਦਾਸ ਜੀ ਮਹਾਰਾਜ ਜੰਡਾਲੀ ਤੋਂ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਨੂੰ ਕਹਿੰਦੇ ਹਾਂ। ਔਰ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ ਮਹੰਤ ਬਲਵਿੰਦਰ ਦਾਸ ਜੀ ਮਹਾਰਾਜ ਮੁੱਲਾਪੁਰ ਵਾਲੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਵੀ ਆਪਣੇ ਵਿਚਾਰ ਮਹਾਂਪੁਰਸ਼ਾਂ ਨਾਲ ਸਾਂਝੇ ਕਰਨ। ਮਹਾਰਾਜ ਸ੍ਰੀ ਬਲਵਿੰਦਰ ਦਾਸ ਜੀ ਮੁੱਲਾਪੁਰ ਵਾਲੇ ਕੀ ਆਜ ਹਮ ਆਪ ਸਭ ਲੋਕ ਬਹੁਤ ਹੀ ਬਹੁਤ ਵਧਾਈ ਕੇ ਪਾਤਰ ਹੈ, ਕਿਉਂਕਿ ਜੋ ਬਹੁਤ ਲੰਬੇ ਸਮੇਂ ਸੇ ਇੰਤਜ਼ਾਰ ਥਾ, ਸ੍ਰੀ ਉਦਾਸੀਨ ਮਹਾਮੰਡਲ ਆਜ ਉਸਕੀ ਪਹਿਲੀ ਮੀਟਿੰਗ ਹੋ ਰਹੀ ਹੈ, ਔਰ ਹਮਕੋ ਬਹੁਤ ਖੁਸ਼ੀ ਹੋ ਰਹੀ ਹੈ ਕਿ ਦੇਰ ਆਏ ਦੁਰੁਸਤ ਆਏ, ਕਿਉਂਕਿ ਥੋੜ੍ਹਾ ਦੇਰੀ ਸੇ ਕਾਰਯ ਹੁਆ ਤੋ ਬਹੁਤ ਹੀ ਅੱਛਾ ਲਗਾ ਕਿ ਇਸ ਉਦਾਸੀਨ ਮਹਾਮੰਡਲ ਕਾ ਗਠਨ ਹੋ ਚੁੱਕਾ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਦਾਦਾ ਗੁਰੂ ਸੇਵਾਦਾਸ ਜੀ ਮਹਾਰਾਜ ਔਰ ਇਸ ਉਦਾਸੀਨ ਮਹਾਮੰਡਲ ਕੇ ਪ੍ਰਧਾਨ ਪਰਮ ਪੂਜ੍ਯ ਪਰਮ ਆਦਰਣੀਯ ਮਹੰਤ ਸ੍ਰੀ ਦਿਵਿਆਂਬਰ ਮੁਨੀ ਜੀ ਮਹਾਰਾਜ ਔਰ ਇਸ ਉਦਾਸੀਨ ਮਹਾਮੰਡਲ ਕੇ ਮੀਤ ਪ੍ਰਧਾਨ ਮਹਿੰਤ ਸ੍ਰੀ ਜਮਨਾਦਾਸ ਜੀ ਮਹਾਰਾਜ ਔਰ ਹਮਾਰੇ ਇਸ ਉਦਾਸੀਨ ਮਹਾਮੰਡਲ ਕੇ ਅਨੇਕੋ ਅਨੇਕ ਅਹੁਦੇਦਾਰ ਸਭੀ ਮਹੰਤ ਸਾਹਿਬਾਨ, ਮੈਂ ਤੋ ਇਤਨਾ ਹੀ ਕਹਿਣਾ ਚਾਹੂੰਗਾ। ਉਦਾਸੀਨ ਮਹਾਮੰਡਲ ਕੇ ਉਦੇਸ਼ ਕਿਆ ਹੋਣੇ ਚਾਹੀਏ ਔਰ ਉਦਾਸੀਨ ਮਹਾਮੰਡਲ ਕੇ ਕਾਰਯ ਕਿਆ ਹੋਣੇ ਚਾਹੀਏ, ਕਿਉਂਕਿ ਹਮ ਆਪ ਸਭ ਚਾਹੇ ਉਹ ਉਦਾਸੀਨ ਬੜਾ ਅਖਾੜਾ ਹੋ ਔਰ ਚਾਹੇ ਉਹ ਉਦਾਸੀਨ ਨਯਾ ਅਖਾੜਾ ਹੋ, ਇਨ ਦੋ ਅਖਾੜੋ ਕੋ ਮਿਲਾ ਕਰ ਉਦਾਸੀਨ ਮਹਾਮੰਡਲ ਕਾ ਗਠਨ ਹੁਆ ਹੈ। ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਕਾ ਜੋ ਪ੍ਰਚਾਰ ਪ੍ਰਸਾਰ ਹੈ ਉਹ ਬਹੁਤ ਹੀ ਨਾ ਕੇ ਬਰੋਬਰ ਹੈ, ਜਹਾਂ ਸੇ ਸ੍ਰੀ ਚੰਦ ਭਗਵਾਨ ਕਾ, ਕਿਉਂਕਿ ਪੰਜਾਬ ਇੱਕ ਐਸੀ ਭੂਮੀ ਹੈ, ਪੰਜਾਬ ਕੇ ਅੰਦਰ ਵੀ ਹਮਕੋ ਕਈ ਜਗ੍ਹਾ ਦੇਖਣੇ ਕੋ ਮਿਲਤਾ ਹੈ ਉਤਨਾ ਪ੍ਰਚਾਰ ਪ੍ਰਸਾਰ ਨਹੀਂ ਹੈ, ਔਰ ਅਨਯ ਰਾਜਯੋ ਕੀ ਤੋ ਬਾਤ ਹੀ ਛੋੜੋ, ਕਿਉਂਕਿ ਜੋ ਇਸ ਮਹਾਮੰਡਲ ਕੇ ਉਦੇਸ਼ ਹੋਣੇ ਚਾਹੀਏ, ਸਬਸੇ ਪਹਿਲਾ ਕਾਰਯ ਸ੍ਰੀ ਚੰਦ ਭਗਵਾਨ ਕਾ ਪ੍ਰਚਾਰ ਪ੍ਰਸਾਰ, ਔਰ ਹਮਕੋ ਮੰਡਲ ਕੇ ਦੁਆਰਾ ਕਿਆ ਕਿਆ ਕਾਰਯ ਕਰਨੇ ਚਾਹੀਏ, ਕਿਉਂਕਿ ਹਮਾਰੇ ਕਈ ਸੰਤ ਮਹਾਂਪੁਰਸ਼ੋ ਨੇ ਕਹਾ ਹੈ, ਚਾਹੇ ਉਹ ਪਿੰਡ ਵਾਲੇ ਲੋਕ ਹੋ ਚਾਹੇ ਔਰ ਹੋ,
जो हमारे डेरे हैं वो धीरे धीरे खुर्द बुर्द होते जा रहे हैं। उदासीन महामंडल, चाहे वो उदासीन नया अखाड़ा हो, चाहे उदासीन बड़ा अखाड़ा हो, कहीं पर भी जिस भी संत को आवश्यकता पड़े उसके साथ खड़ा होना चाहिए, क्योंकि हमारा संप्रदाय नहीं रहेगा और हमारी संप्रदाय के डेरे ही नहीं रहेंगे तो फिर हमारा और आप सबका क्या कार्य है। क्योंकि उदासीन महामंडल के द्वारा जब से इसकी स्थापना की, क्योंकि ये उदासीन महामंडल तो बहुत प्राचीन है, बीच में बंद हो चुका था किन्हीं कारणों बस, अब दोबारा से उदासीन महामंडल का गठन हुआ है और मैं तो इतना ही कहना चाहूंगा। और मैं एक घोषणा और करता हूं, हमारे कोटपत्ता गद्दी के परम पूज्य दादा गुरु महंत सेवादास जी महाराज इस उदासीन महामंडल कोष के लिए 1,00,000 रुपया की घोषणा करते हैं। ये पहला कोष दादा गुरु सेवादास जी महाराज की ओर से और इसकी शुरुआत हो चुकी है। धीरे धीरे 1,11,000 हमारे जो इस उदासीन प्राचीन महामंडल के परमाध्यक्ष हैं महंत श्री दिव्यांबर मुनि जी महाराज 1,11,000 की घोषणा करते हैं। तो धीरे धीरे अब यह जो उदासीन महामंडल का, क्योंकि अकाउंट खोलने की बात हुई और बिगर धन के तो कुछ नहीं है, बिगर लक्ष्मीकांत प्यारे लाल के कुछ नहीं है, धन से ही सब कुछ होता है। चाहे हमको श्री चंद भगवान का प्रचार प्रसार करना हो, चाहे और भी किसी प्रकार का हमको श्री चंद भगवान के फोटो इतिहास वगैरह और अनेकों अनेक कार्य करने हो, बिगर धन के कुछ नहीं होता है। मैं ज्यादा कुछ ना कहते हुए मैं तो बस इतना ही कहूंगा कि जो उदासीन प्राचीन महामंडल है, जो उसके उद्देश्य हैं, उन पर सभी बिंदुओं पर चर्चा करके और यह उदासीन महामंडल को आगे गतिमान करना चाहिए। सभी संत महापुरुष इसको मिलकर और जो नए नए महापुरुष आ रहे हैं उस दूसरे मंडल से निकलकर उनका भी स्वागत होना चाहिए, क्योंकि जी आयानु महाराज श्री ने पहले ही कह दिया है कि भाई जो और हमारे संत महापुरुष हैं, चाहे उनकी जो है सदस्यता ग्रहण कार्यक्रम हो, ये जल्दी से जल्दी शीघ्र से शीघ्र यह सब सारे कार्य करने चाहिए। बोल जगत गुरु श्री चंद भगवान की जय। बोल जगत गुरु श्री चंद्र भगवान की जय। बहुत खुशी हुई साढ़े बहुत ही सत्कार योग वयोवृद्ध गुरुतुल्य महाराज महाराज श्री महंत सेवादास जी महाराज कोट फते वाले वालों जो सेवा की गई है, असीं उन्हां दा बहुत बहुत धन्यवाद करते हैं। बड़ी खुशी हुई और इस कोष दे विच साढ़े प्राचीन उदासीन महामंडल के प्रधान साहब उन्होंने सेवा की, उन्हों का भी असं बहुत बहुत धन्यवाद करते हैं, क्योंकि कोष होना जरूरी है। जे कोष मजबूत है तो सारा कुछ ही मजबूत है। बहुत सोहनी गल हुई, बड़ी सोहनी शुरुआत हुई है। भगवान कृपा करन। हुण मैं
ਸਮਾਂ ਬੜੀ ਤੇਜ਼ੀ ਨਾਲ ਜਾ ਰਿਹਾ ਹੈ। ਸਾਡੇ ਸਰਪ੍ਰਸਤ ਮਹਾਰਾਜ ਡੇਰਾ ਟਰੱਕ ਵਾਲੇ ਮਹਾਰਾਜ ਸਰੂਪਾਨੰਦ ਜੀ ਮਹਾਰਾਜ ਜੀ ਨੇ ਉਹਨਾਂ ਨੇ ਵੀ ਆਉਣਾ ਸੀ, ਉਹਨਾਂ ਦੇ ਸਥਾਨ ਤੇ ਉਹਨਾਂ ਦੇ ਕਿਰਪਾ ਪਾਤਰ ਮਹਾਰਾਜ ਗੋਪਾਲ ਦਾਸ ਜੀ ਪਹੁੰਚੇ ਹੈ, ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ। ਹੁਣ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ ਮਹੰਤ ਸੁਖਦੇਵ ਮੁਨੀ ਜੀ ਮਹਾਰਾਜ ਮਾਨਸਾ ਮੰਡੀ ਤੋਂ, ਉਹਨਾਂ ਨੇ ਵੀ ਆਉਣਾ ਸੀਗਾ, ਉਹ ਥੋੜਾ ਜਿਹਾ ਸਰੀਰਕ ਤੌਰ ਤੇ ਅਸਵਸਥ ਹੋਣ ਕਰਕੇ ਉਹ ਨਹੀਂ ਆ ਪਾਏ, ਉਹਨਾਂ ਦੀ ਹਾਜ਼ਰੀ ਹੈ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਨੂੰ ਕਹਿੰਦੇ ਹਾਂ। ਹੋਰ 1,21,000 ਰੁਪਇਆ ਕੋਸ ਦੇ ਵਿੱਚ ਸਾਡੇ ਪ੍ਰਾਚੀਨ ਉਦਾਸੀਨ ਮਹਾਂਮੰਡਲ ਦੇ ਮਿਤ ਪ੍ਰਧਾਨ ਮਹਾਰਾਜ ਸ੍ਰੀ ਜਮਨਾ ਦਾਸ ਜੀ ਮਹਾਰਾਜ ਵੱਲੋਂ ਸੇਵਾ ਕੀਤੀ ਗਈ ਹੈ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੰਡਲ ਵੱਲੋਂ ਬੜੀ ਕਿਰਪਾ ਹੋਈ ਭਗਵਾਨ ਦੀ, ਇਸੇ ਤਰ੍ਹਾਂ ਹੀ ਆਪਾਂ ਸਾਰੇ ਰਲ ਮਿਲ ਕੇ ਥੋੜਾ ਥੋੜਾ ਜਿੰਨਾ ਹੋ ਸਕੇ ਵੱਧ ਤੋਂ ਵੱਧ ਸਹਿਯੋਗ ਕਰੀਏ। ਹੁਣ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਹੁਣ ਮੈਂ ਸਮਾਂ ਬੜਾ ਤੇਜ਼ੀ ਨਾਲ ਜਾ ਰਿਹਾ ਹੈ, 12 ਵੱਜ ਚੁੱਕੇ ਹੈ, ਦੂਰ ਦੂਰ ਤੋਂ ਮਹਾਂਪੁਰਸ਼ ਪਹੁੰਚੇ, ਉਹਨਾਂ ਨੇ ਜਾਣਾ ਵੀ ਹੁੰਦਾ ਹੈ, ਭੋਜਨ ਦੀ ਵੀ ਸਾਰੀ ਤਿਆਰੀ ਹੈ। ਮੈਂ ਹੁਣ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਰਾਜ ਸ੍ਰੀ ਮਹਾਰਾਜ ਸ੍ਰੀ ਸੁਖਵੀਰ ਦਾਸ ਜੀ ਮਹਾਰਾਜ, ਉਹ ਇੱਥੇ ਪਹੁੰਚਿਆ ਵਿਸ਼ੇਸ਼ ਤੌਰ ਤੇ, ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਔਰ ਮੈਂ ਬੇਨਤੀ ਕਰਦਾ ਹਾਂ ਕਿ 2 ਸਾਲ ਤੋਂ ਵੀ ਪ੍ਰਾਚੀਨ ਉਦਾਸੀਨ ਮਹਾਂਮੰਡਲ ਦੇ ਨਾਲ ਆਪਣੇ ਸਾਂਝੇ ਕਰਨ ਮਹਾਰਾਜ ਸ੍ਰੀ ਸੁਖਵੀਰ ਦਾਸ ਜੀ ਮਹਾਰਾਜ, ਪ੍ਰਾਚੀਨ ਉਦਾਸੀਨ ਮਹਾਂਮੰਡਲ ਦੇ ਪ੍ਰਧਾਨ ਸਾਹਿਬਾਨ ਉਹਨਾਂ ਨੂੰ ਸਰੂਪਾ ਦੇ ਕੇ ਸਨਮਾਨਿਤ ਵੀ ਕਰਨਗੇ। ਇਸ ਦਿਨ ਜਾ ਕੇ ਗਿਆਨ ਨੇ ਖਟਪਰ ਚਾਰ ਮੰਨੰਗ, ਸੋ ਹਮਰੀ ਰਕਸ਼ਾ ਕਰੇ ਜਪ ਗੁਰੂ ਸ਼੍ਰੀ ਚੰਦ। ਸਾਰੇ ਪ੍ਰਾਚੀਨ ਮਹਾਂਮੰਡਲ ਦੇ ਅਹੁਦੇਦਾਰ ਸੰਤ ਸਮਾਜ ਦੇ ਭਗਵਾਨ ਮੱਥਾ ਟੇਕਦੇ, ਚਰਨ ਵੰਦਨਾ। ਅੱਜ ਸਾਨੂੰ ਵੀ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਬਹੁਤ ਵੱਡੀ ਪ੍ਰਾਪਤੀ ਹੋਈ ਹੈ। ਅੱਜ ਮੰਡਲ ਦਾ ਜਨਮ ਦਿਨ ਜਨਮ ਹੋਇਆ ਹੈ, ਜਿਸ ਜਨਮ ਨੂੰ ਗੁਰੂ ਜੀ ਦੀ ਕਿਰਪਾ ਨਾਲ ਨਿਰੰਕਾਰ ਦੇ ਦੇਹ ਚੋਂ ਸਾਰੇ ਮਹਾਤਮਾ ਇਕੱਠੇ ਹੋ ਕੇ ਇੱਕ ਮੰਡਲ ਤੇ ਇੱਕ ਮੰਚ ਤੇ ਸਮਾਜ ਦੀ ਸੇਵਾ ਲਈ ਆਪਣਾ ਬਹੁਤ ਵੱਡਾ ਪ੍ਰਚਾਰ ਕਰਨਾ ਸ਼ੁਰੂ ਕਰ ਰਹੇ। ਔਰ ਮੈਂ ਇਹੀ ਬੇਨਤੀ ਕਰਾਂਗਾ, ਮੈਂ ਬਹੁਤ ਛੋਟਾ ਹਾਂ ਪਰ ਮੇਰੇ ਗੁਰੂ ਜੀ ਬੜੇ ਵੱਡੇ ਲੰਬੀ ਬਾਂਹ ਵਾਲੇ, ਉਹਨਾਂ ਦੀ ਬੜੀ ਰਹਿਮਤ ਹੈ, ਉਹਨਾਂ ਦਾ ਪ੍ਰਚਾਰ ਆਪਾਂ ਡਟ ਕੇ ਕਰੀਏ। ਜਿਵੇਂ ਅੰਮ੍ਰਿਤ ਛਕਾਉਂਦੇ ਆ ਨਿੱਕੇ ਨਿੱਕੇ ਬੱਚਿਆਂ ਨੂੰ, ਉਹ ਵੱਡੇ ਕਰਦੇ ਆ, ਉਹਨਾਂ ਦੇ ਹੋਰ ਪੰਥ ਬਣਦੇ, ਹੋਰ ਤਿਆਰ ਕਰਦੇ ਆ, ਅਸੀਂ ਵੀ ਭੇਖ ਭਗਵਾਨ ਦੀਆਂ ਮੁੰਦਰਾਂ ਆਪਣੇ ਬੱਚਿਆਂ ਦੇ ਪਾਈਏ।
ਤਿਆਰ ਹੋਣ ਬੱਚੇ ਤੇ ਮੰਡਲ ਦਾ ਦੂਰ ਦੂਰ ਤੀਕਰ ਦੁਨੀਆਂ ਦੇਖੇ ਕਿ ਆਹ ਮੁੰਦਰਾਂ ਵਾਲੇ ਆਉਂਦੇ ਆ ਤੇ ਬਾਲ ਜੱਤੀ ਬਾਬਾ ਸ਼ਿਵ ਚੰਦਰ ਮਹਾਰਾਜ ਦੀ ਸ਼ੇਸ਼ ਆਉਂਦੇ। ਇਹੀ ਮੇਰਾ ਸੰਕਲਪ ਹੁੰਦਾ ਹੈ ਤੇ ਮੈਂ ਇਹੀ ਸਾਰੀ ਮੁਲਕਾਂ ਦੇ ਵਿੱਚ ਜਾ ਜਾ ਕੇ ਮੁੰਦਰਾ ਪਾਉਂਦਾ ਤੇ ਮੈਨੂੰ ਬਾਹਰਲੇ ਮੁਲਕਾਂ ਦੇ ਕਹਿੰਦੇ ਮੁੰਦਰਾ ਵਾਲਾ ਆ ਗਿਆ ਹੁਣ ਮੁੰਦਰਾ ਪਾਊਗਾ। ਤੇ ਮੈਂ ਤੋਂ ਇਹੀ ਕਹੂੰਗਾ ਕਿ ਆਪਾਂ ਅੱਜ ਪੰਥ ਦੇ ਲਈ ਆਪਣੇ ਬਾਲ ਜੱਤੀ ਦੇ ਪੰਥ ਲਈ ਅਰਦਾਸੀ ਪਰਚੀ ਪਰਚਾ ਆਪਾਂ ਨਾਮ ਬੜਾ ਵੱਡਾ ਰੱਖਿਆ ਵਾ ਕਿ ਪ੍ਰਾਣ ਪ੍ਰਾਕਤ ਸਮਾਂ ਸੰਭਾਲਣਾ ਤੋਂ ਸੰਭਾਲੀਏ। ਤੋਂ ਮੈਂ ਭੇਖ ਭਗਵਾਨ ਲਈ ਬੇਨਤੀ ਕਰਾਂਗਾ ਕਿ ਪ੍ਰਾਣੀ ਜਮਾਤ ਬਣੀਏ। ਹਾਥੀ ਅਸੀਂ ਲੈ ਕੇ ਆ ਰਹੇ ਹਾਂ, ਘੋੜੇ ਬੋਤੇ ਤੁਹਾਡੇ ਜਦੋਂ ਜਮਾਤ ਆਵੇ ਕਿਸੇ ਵੀ ਨਗਰ ਚ ਖਾੜਾ ਜਮਾਤ ਮੰਡਲ ਹੋਵੇ ਭੰਡਾਰਾ ਹੋਵੇ ਅਸੀਂ ਤੁਹਾਡੇ ਲਈ ਉਹ ਲੈ ਕੇ ਆਇਆ ਕਰਾਂਗੇ। ਤੁਸੀਂ ਸੰਤ ਚੜ੍ਹ ਕੇ ਉਹਦੇ ਤੇ ਸਾਰੇ ਪਿੰਡ ਚ ਫੇਰੀ ਪਾਇਆ ਕਰੋ। ਬਣਾਇਆ ਹੈ ਤੋ ਆਪਾਂ ਪੂਰਨ ਮੰਡਲ ਬਣਾਈਏ, ਪੂਰਨ ਉਹਦੀ ਜਨਮ ਦਵਾਈਏ, ਪੂਰੀ ਉਹਦੀ ਐ ਪਤਾ ਲੱਗੇ ਕਿ ਪਿੰਡਾਂ ਨਗਰਾਂ ਚ ਸੰਤ ਫਿਰ ਫੇਰੀਆਂ ਪਾਉਂਦੇ, ਫਿਰ ਉਹ ਮੁੜ ਬਹਾਰਾਂ ਆਈਆਂ, ਫਿਰ ਉਹ ਰੌਣਕਾਂ ਆਈਆਂ। ਫਿਰ ਇਹੀ ਬੇਨਤੀ ਕਰਦਾ ਤੇ ਇੱਕ ਮੰਗ ਕੇ ਜਾਊਂਗਾ ਕਿ ਅੱਜ ਮੈਨੂੰ ਜੋ ਤੁਸੀਂ ਆਪਣੇ ਪੇਕ ਵਿੱਚ, ਮੈਂ ਪਹਿਲਾਂ ਮੰਡਲ ਮਹਾਂਮੰਡਲ ਦੇ ਵਿੱਚ ਮੈਨੂੰ ਡਿਊਟੀ ਸੀ, ਮੈਂ ਉੱਥੋਂ ਮੈਨੂੰ ਨਹੀਂ ਚੰਗਾ ਲੱਗਿਆ ਕਿਉਂਕਿ ਮੈਂ ਨਾ ਚੁਗਲੀ ਕਿਸੇ ਦੀ ਕਰਦਾ ਨਾ ਮੈਂ ਸੁਣਦਾ, ਮੇਰਾ ਇਹ ਸੁਆਹ ਹੈ। ਮੈਂ ਨਾ ਕਿਸੇ ਦੇ ਵਾਧੂ ਘਾਟੂ ਜਾਣਾ ਪਸੰਦ ਕਰਦਾ ਕਿ ਗਲਤ ਕਿਸੇ ਨੂੰ ਕਰਨਾ ਨਹੀਂ, ਕਿਸੇ ਨੂੰ ਬਾਲ ਜੱਤੀ ਦੀ ਸੇਵਾ ਕਰਨੀ ਹੈ। ਮੇਰੇ ਗੁਰੂ ਨੇ ਸ਼ਾਸਤਰੀ ਕ੍ਰਿਸ਼ਨ ਆਨੰਦ ਸ਼ਾਸਤਰੀ ਮਹਾਰਾਜ ਨੇ ਇੱਕੋ ਸਿਖਾਇਆ ਕਿ ਸੁਖਬੀਰ ਦਾਸ ਤੂੰ ਸੇਵਾ ਕਰਨੀ ਹੈ, ਬਸ ਸੇਵਾ ਲਈ ਆਇਆ ਤੂੰ, ਮੈਂ ਦਇਆ ਕਰਨੀ ਹੈ ਦਇਆ ਲਈ ਆਇਆ। ਤੋ ਮੈਂ ਇਸੇ ਲਈ ਵੀ ਉਹਨਾਂ ਦੇ ਵਿੱਚ ਜਿਹੜੀ ਉਹ ਚੀਕਦੀ ਨਿੰਦਿਆ ਹੈ ਉਹ ਮੈਂ ਨਹੀਂ ਚੰਗੀ ਲੱਗੀ, ਮੈਂ ਹੋਰ ਮੇਰਾ ਕੋਈ ਉਹਨਾਂ ਨਾਲ ਦਖਲ ਦਾਦੀ ਨਹੀਂ। ਮੈਂ ਉਸ ਮੰਡਲ ਦੇ ਵਿੱਚੋਂ ਅੱਜ ਛੁਟਕਾਰਾ ਕਰਕੇ ਇਸ ਮੰਡਲ ਲਈ ਸੇਵਾ ਦੇ ਅਰਪਣ ਹੋ ਚੁੱਕਿਆ। ਮੈਂ ਆਪ ਮੰਡਲ ਅੱਗੇ ਬੇਨਤੀ ਕਰੂੰਗਾ ਜੇ ਆਪ ਜਨਮ ਦਿਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਦਾ ਮਨਾਉਣ ਦੇ ਲਈ ਸਹਿਮਤੀ ਦਿਓ ਤੇ ਰਮਾਣਾ ਨਗਰ ਤੁਹਾਡਾ ਹੈ, ਸ਼੍ਰੀ ਚੰਦਰ ਨਗਰ ਤੁਹਾਡਾ ਹੈ, ਉਹ ਸਥਾਨ ਤੁਹਾਡਾ ਹੈ, ਉੱਥੇ ਸਾਰੇ ਮਹਾਤਮਾ ਰਲ ਕੇ ਆਪਣੀ ਖੁਸ਼ੀ ਦਾ ਜ਼ਾਹਰ ਕਰੋ। ਆਪ ਉੱਥੇ ਆ ਕੇ ਉਸ ਸਮਾਗਮ ਨੂੰ ਬਾਲ ਜੱਤੀ ਬਾਬਾ ਸ਼੍ਰੀ ਚੰਦਰ ਦੇ ਜਨਮ ਦਿਨ ਨੂੰ ਪੂਰਨ ਮੰਚ ਦੇ ਉੱਤੇ ਆਪਾਂ ਰਲ ਕੇ ਮਨਾ ਸਕੀਏ। ਆਪ ਜੇ ਆਪ ਦੀ ਕਿਰਪਾ ਹੋਏ ਤੋ ਆਪ ਤੋਂ ਮੰਗ ਮੰਗਦਾ, ਆਪ ਦੀ ਆਗਿਆ, ਮੈਂ ਇਹ ਨਹੀਂ ਕਹਿੰਦਾ ਕਿ ਆਹ ਕਰੋ, ਮੈਂ ਮੰਗ ਮੰਗੀ ਹੈ ਝੋਲੀ ਅੱਡ ਕੇ ਜੇ ਆਪ ਖੈਰ ਪਾਓ ਤੋ ਮੈਂ ਰਹਿਮਤ ਮੰਗਾਂਗਾ। ਇੰਨੀਆਂ ਕੁ ਬੋਲਤੀਆਂ ਕਰਦਾ ਹੋਇਆ ਆਪਣੀ ਬਾਣੀ ਨੂੰ ਵਿਸ਼ਰਾਮ ਲੈਂਦਾ। ਭੁੱਲ ਚੁੱਕ ਦੀ ਮਾਂ ਬੋਲੀਏ ਜਗਤ ਗੁਰੂ ਸ਼੍ਰੀ ਚੰਦਰ ਭਗਵਾਨ ਕੀ ਜੈ। ਜਿਨ੍ਹਾਂ ਦਾ ਕੋਈ ਡੇਰਾ ਨੱਪੀ ਜਾਂਦਾ ਆ ਜਾਂ ਕਿਤੇ ਨਾ ਕਿਤੇ ਦੀ ਗੱਲ ਹੈ ਵੀ ਜਿੱਥੇ ਕਿਤੇ ਆਪਣੇ ਬਹੁਤ ਡੇਰਿਆਂ ਦੇ ਵਿੱਚ ਪਿੰਡ ਵਾਲੇ ਕਬਜ਼ਾ ਕਰੀ ਜਾਂਦੇ ਆ ਤੇ ਮੈਂ ਚਾਹਨਾ ਵੀ ਆਪਣਾ ਮੰਡਲ ਬਣ ਜਾਏ, ਇਹਦੀ ਨੀਂਹ ਮਜ਼ਬੂਤ ਹੋ ਜਾਏ, ਆਪਾਂ ਮਜ਼ਬੂਤ ਹੋਈਏ ਤੇ ਜਿੱਥੇ ਕਿਤੇ ਆਪਾਂ ਨੀ ਲੋੜ ਪੈਂਦੀ ਆ, ਕਿਤੇ ਸਾਡਾ ਡੇਰਾ ਖਰਾਬ ਹੁੰਦਾ ਚਾਹੇ ਵੱਡੇ ਦਾ ਚਾਹੇ ਨਵੇਂ ਦਾ ਸਾਡਾ ਹੀ ਆ, ਤੇ ਮਤਲਬ ਅਸੀਂ ਉਹ ਆਸ਼ਰਮ ਡੇਰਾ ਕੁਟੀਆ ਕੋਈ ਵੀ ਸੰਤਾਂ ਦੀ ਉਹ ਖਰਾਬ ਨਾ ਹੋਵੇ। ਸਭ ਨੂੰ ਪਹਿਲਾਂ ਸਾਡਾ ਇਹ ਕੰਮ ਹੋਵੇ ਅਸੀਂ ਸਾਰੇ ਜਦੋਂ ਇਕੱਠੇ ਕਿਤੇ ਪਹੁੰਚ ਜਾਵਾਂਗੇ ਚਾਹੇ ਉਹ ਪਿੰਡ ਦਾ ਕੰਮ ਆ ਚਾਹੇ ਸ਼ਹਿਰ ਦਾ ਕੰਮ ਹੈ, ਜਿੱਥੇ ਅਸੀਂ ਸਾਰੇ ਪਹੁੰਚ ਗਏ ਉੱਥੇ ਆਪਣੇ ਆਪ ਲੋਕੀ ਪਿੱਛੇ ਹਟ ਜਾਣਗੇ। ਸਾਡਾ ਇਹ ਫਰਜ਼ ਬਣਦਾ ਆ ਵੀ ਸਾਡਾ ਕੋਈ ਮਾਡਲ ਸੰਤੀ ਸੰਤ ਬੈਠਾ ਕਿਤੇ ਉਹਦੀ ਮਦਦ ਕਰਨ ਵਾਸਤੇ ਕੋਈ ਹੈ ਨਹੀਂ, ਅਸੀਂ ਜਾਈਏ ਅਸੀਂ ਉਹਦੀ ਮਦਦ ਕਰੀਏ, ਠੀਕ ਹੈ। ਕਿਉਂਕਿ ਬਹੁਤ ਡੇਰਿਆਂ ਦੇ ਵਿੱਚ ਮੈਂ ਦੇਖਦਾ ਹਾਂ
ਵੀ ਉੱਥੇ ਪਿੰਡ ਵਾਲੇ ਕਬਜ਼ਾ ਕਰੀ ਬੈਠੇ ਜਾਂ ਕਮੇਟੀ ਬਣੀ ਹੋਈ ਹੈ ਜਾਂ ਗੁਰੂ ਘਰ ਬਣ ਗਏ ਨੇ, ਪਰ ਸਾਡੀ ਜਿਹੜੀ ਮਰਿਆਦਾ ਆ ਅਸੀਂ ਵੱਖ ਨਹੀਂ, ਪਰ ਸਾਡੀ ਜਿਹੜੀ ਮਰਿਆਦਾ ਮਹਾਰਾਜ ਬਾਬਾ ਸ਼ਿਵਚੰਦ ਮਹਾਰਾਜ ਜੀ ਨੇ ਚਲਾਈ ਆ, ਅਸੀਂ ਉਹ ਮਰਿਆਦਾ ਦੇ ਧਾਰਨੀ ਆ, ਤੇ ਅਸੀਂ ਚਾਹੁੰਦੇ ਹਾਂ ਵੀ ਸਾਡੀ ਚਾਹੇ ਕੁੜੀਆਂ ਆ ਕੋਈ ਡੇਰਾ ਆ, ਅਸੀਂ ਉਸ ਮਰਿਆਦਾ ਨੂੰ ਉਹਨੂੰ ਚਲਾਉਂਦੇ ਰਹੀਏ। ਸੋ ਮੇਰੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਕਿਉਂਕਿ ਮੈਂ ਤੋਂ ਪਹਿਲਾਂ ਮਹਾਰਾਜ ਜੀ ਨੇ ਸਾਰਾ ਕੁਛ ਦੱਸੇ ਦਿੱਤਾ ਆ, ਪਰ ਮੈਂ ਇਹ ਚਾਹਾਂਗਾ ਗਾਹਾਂ ਤੋਂ ਇਹਨਾਂ ਗੱਲਾਂ ਦਾ ਆਪਾਂ ਧਿਆਨ ਰੱਖੀਏ, ਕਿਤੇ ਵੀ ਕੋਈ ਵਿਚਾਰਾ ਗਰੀਬ ਸੰਤ ਆ ਮੇਰੇ ਵਰਗਾ ਮਾਤਰ ਸਾਥੀ ਕਿਤੇ ਬੈਠਾ ਆ ਤੇ ਅਸੀਂ ਉਹਦੀ ਮਦਦ ਕਰੀਏ, ਇਹ ਨਾ ਵੀ ਉੱਥੋਂ ਜੀ ਚਰਾ ਲਈਏ ਵੀ ਕਹੀਏ ਵੀ ਹਾਂ ਕੋਈ ਚੱਲ ਜਾਊਗਾ, ਨਹੀਂ। ਜੇ ਅਸੀਂ ਸਾਰੇ ਜਣੇ ਇਕੱਠੇ ਹੋਵਾਂਗੇ, ਸੰਗਤ ਜੀ ਜਦੋਂ ਏਕਤਾ ਦੀ ਗੱਲ ਹੁੰਦੀ ਹੈ ਇਕੱਤਰਤਾ ਚ ਬਹੁਤ ਸ਼ਕਤੀ ਆ, ਅਸੀਂ ਕਿਤੇ ਵੀ ਜਾ ਕੇ ਖੜੇ ਹੋ ਜਾਵਾਂਗੇ ਤੇ ਉੱਥੇ ਆਪਣੇ ਲੋਕ ਪਿੱਛੇ ਹਟ ਜਾਣਗੇ। ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ। ਮੈਨੂੰ ਪਹਿਲਾਂ ਮਹਾਰਾਜ ਜੀ ਨੇ ਦੱਸੀ ਦਿੱਤਾ ਜੋ ਕੰਮ ਰਹਿੰਦੇ ਨੇ ਉਹ ਮਹਾਰਾਜ ਜੀ ਕਿਹਾ ਹੌਲੀ ਹੌਲੀ ਜਿਵੇਂ ਜਿਵੇਂ ਕਹਾਂ ਮੀਟਿੰਗਾਂ ਹੋਣਗੀਆਂ ਉਸ ਹਿਸਾਬ ਨਾਲ ਹੋ ਜਾਊਗਾ ਕੰਮ। ਕੋਸ਼ ਦੇ ਵਾਸਤੇ ਮੈਂ ਮਹਾਰਾਜ ਜੀ ਨੇ ਗੱਲ ਕਰੀ ਸੀ, ਮੈਂ ਕਹਿ ਦਿਆਂ ਵੀ ਕੋਸ਼ ਵਾਸਤੇ ਇੱਕ ਮਹਾਰਾਜ ਜੀ ਨੇ ਪਹਿਲਾਂ ਮੇਰੀ ਚਰਚਾ ਹੋਈ ਵੀ ਜਿੱਥੇ ਕਿਤੇ ਕੋਈ ਭੰਡਾਰਾ ਹੁੰਦਾ ਸਾਡੇ ਜੋ ਕਿਤੇ ਵੀ ਇਸ ਮੰਡਲ ਦੇ ਲਈ ਅਸੀਂ ਦਕਸ਼ਣਾ ਤਾਂ ਸੰਤਾਂ ਨੂੰ ਦਿੰਦੇ ਹੀ ਹਾਂ, ਕੁਛ ਨਾ ਜਿੰਨੀ ਆਪਣੀ ਸ਼ਰਧਾ ਹੋਵੇ ਉਸ ਹਿਸਾਬ ਨਾਲ ਆਪਾਂ ਇੱਕ ਦਕਸ਼ਣਾ ਆ ਉਦਾਸੀਨ ਪ੍ਰਾਚੀਨ ਮਹਾਂਮੰਡਲ ਪੰਜਾਬ ਨੂੰ ਵੀ ਦਈਏ। ਉਹਦੇ ਨਾਲ ਜਿਹੜੀਆਂ ਇਹਦੀਆਂ ਹੋਰ ਮਤਲਬ ਉਹ ਨੇ ਉਹ ਚੱਲਦੀਆਂ ਰਹਿਣਗੀਆਂ, ਜਿੱਦਾਂ ਕੋਈ ਬੈਨਰ ਬਣਾਉਣੇ ਆ ਕੋਈ ਪ੍ਰਕਿਰਿਆਵਾਂ ਹੋਰ ਨੇ ਜੋ ਵੀ ਖਰਚੇ ਦੀਆਂ ਪ੍ਰਕਿਰਿਆਵਾਂ ਨੇ, ਕਿਉਂਕਿ ਬਿਨਾਂ ਕੁਛ ਤੋਂ ਬਿਨਾਂ ਪੈਸੇ ਤੋਂ ਕੋਈ ਚੀਜ਼ ਚੱਲਦੀ ਨਹੀਂ, ਤੇ ਆਪਾਂ ਚਾਹੁੰਦੇ ਵੀ ਕੁਛ ਨਾ ਕੁਛ 10 ਰੁਪਏ ਇਹਨੂੰ ਆਮਦਨ ਹੋਵੇ ਇਸ ਮੰਡਲ ਨੂੰ, ਉਹ ਮੰਡਲ ਆਪਦਾ ਕੰਮ ਕਰੇ ਤੇ ਜਿੱਥੇ ਵੀ ਕਿਤੇ ਆਪਾਂ ਕੋਈ ਭੰਡਾਰਾ ਜਾਂ ਕਰੀਏ ਜਿੰਨੀ ਆਪਣੀ ਸ਼ਰਧਾ ਸਾਧੂ ਦੀ ਹੈਗੀ ਹੈ ਉਹ ਸ਼ਰਧਾ ਦੇ ਨਾਲ ਆਪਾਂ ਇਹਨੂੰ ਕੋਸ਼ ਦਈਏ ਤੇ ਜਿਹੜਾ ਅਗਲਾ ਜਿਹੜਾ ਕੰਮ ਆ ਉਹ ਚੱਲਦਾ ਰਹੇ। ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ। ਬੋਲਾਂ ਜੀ ਜਗਤ ਗੁਰੂ ਚੰਦਰ ਭਗਵਾਨ ਕੀ ਜੈ, ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ। ਦਰਸ਼ਨ ਜੀ ਨੇ ਕੀਤੇ ਉਹਦੇ ਜਾ ਕੇ ਬਾਗ ਨੇ, ਦਰਸ਼ਨ ਜੀ ਨੇ ਕੀਤੇ ਉਹਦੇ ਜਾ ਕੇ ਬਾਗ ਨੇ, ਕੰਨੀ ਉਹਦੇ ਮੁੰਦਰਾ ਤੇ ਜੱਟ ਨਾਗਣੀ, ਦਰਸ਼ਨ ਜੀ ਨੇ ਕੀਤੇ ਉਹਦੇ ਜਾ ਕੇ ਬਾਗ ਨੇ। ਸ਼੍ਰੀ ਚੰਦ ਦੇਖੋ, ਸ਼੍ਰੀ ਚੰਦ ਦੇਖੋ ਸਾਡਾ ਦਿਲ ਮੋਲਿਆ, ਮੁੱਖ ਗੀਤਾ ਦੀ ਸਗੀਤਾ ਹੁਣ ਬੋਲਿਆ, ਸ਼੍ਰੀ ਚੰਦ ਦੇਖੋ ਸਾਡਾ ਦਿਲ ਮੋਲਿਆ, ਮੁੱਖ ਗੀਤਾ ਦੀ ਸਗੀਤਾ ਹੁਣ ਬੋਲਿਆ। ਕੰਨੀ ਉਹਦੇ ਮੁੰਦਰਾ ਤੇ ਜੱਟ ਨਾਗਣੀ, ਦਰਸ਼ਨ ਜੀ ਨੇ ਕੀਤੇ ਉਹਦੇ ਜਾ ਕੇ ਬਾਗ ਨੇ, ਦਰਸ਼ਨ ਜੀ ਨੇ ਕੀਤੇ ਉਹਦੇ ਜਾ ਕੇ ਬਾਗ ਨੇ, ਦਰਸ਼ਨ ਜੀ ਨੇ ਕੀਤੇ ਉਹਦੇ ਜਾ ਕੇ ਬਾਗ ਨੇ। ਸ਼੍ਰੀ ਚੰਦ ਦੇਖੋ, ਸ਼੍ਰੀ ਚੰਦ ਦੇਖੋ ਸਾਡਾ ਦਿਲ ਮੋਲਿਆ, ਮੁੱਖ ਗੀਤਾ ਦੀ ਸਗੀਤਾ ਹੁਣ ਬੋਲਿਆ, ਸ਼੍ਰੀ ਚੰਦ ਦੇਖੋ ਸਾਡਾ ਦਿਲ ਮੋਲਿਆ, ਮੁੱਖ ਗੀਤਾ ਦੀ ਸਗੀਤਾ ਹੁਣ ਬੋਲਿਆ। ਕੰਨੀ ਉਹਦੇ ਮੁੰਦਰਾ ਤੇ ਜੱਟ ਨਾਗਣੀ, ਦਰਸ਼ਨ ਜੀ ਨੇ ਕੀਤੇ ਉਹਦੇ ਜਾ ਕੇ ਬਾਗ ਨੇ, ਦਰਸ਼ਨ ਜੀ ਨੇ ਕੀਤੇ ਉਹਦੇ ਜਾ ਕੇ ਬਾਗ ਨੇ, ਦਰਸ਼ਨ ਜੀ ਨੇ ਕੀਤੇ ਉਹਦੇ ਜਾ ਕੇ ਬਾਗ ਨੇ। ਸ਼੍ਰੀ ਚੰਦ ਦੇਖੋ, ਸ਼੍ਰੀ ਚੰਦ ਦੇਖੋ ਸਾਡਾ ਦਿਲ ਮੋਲਿਆ, ਮੁੱਖ ਗੀਤਾ ਦੀ ਸਗੀਤਾ ਹੁਣ ਬੋਲਿਆ, ਸ਼੍ਰੀ ਚੰਦ ਦੇਖੋ ਸਾਡਾ ਦਿਲ ਮੋਲਿਆ, ਮੁੱਖ ਗੀਤਾ ਦੀ ਸਗੀਤਾ ਹੁਣ ਬੋਲਿਆ। ਕੰਨੀ ਉਹਦੇ ਮੁੰਦਰਾ
ਨੇ ਉਹਦੇ ਜਾਗੇ ਭਾਗ ਨੇ ਦਰਸ਼ਨ ਜੀ ਨੇ ਕੀਤੇ ਉਹਦੇ ਜੀ ਜੈ ਨਿਰਵਾਣ ਬਾਬਾ ਪ੍ਰੀਤਮ ਦਾਸ ਜੀ ਮਹਾਰਾਜ ਕੀ ਜੈ ਅੱਜ ਪਿੰਡ ਤੁੰਗਾਲੀ ਵਿਖੇ ਉਦਾਸੀਨ ਆਸ਼ਰਮ ਡੇਰਾ ਜੋ ਜ਼ਿਲ੍ਹਾ ਬਠਿੰਡਾ ਦੇ ਵਿੱਚ ਸਥਿਤ ਹੈ ਉੱਥੇ ਸਾਡੇ ਪ੍ਰਾਚੀਨ ਉਦਾਸੀਨ ਮਹਾਮੰਡਲ ਦੀ ਇੱਕ ਵਿਸ਼ੇਸ਼ ਮੀਟਿੰਗ ਇਕੱਤਰਿਤ ਹੋਈ ਜਿਹਦੇ ਵਿੱਚ ਸਾਡੇ ਮੰਡਲ ਦੇ ਸਰਪ੍ਰਸਤ ਪ੍ਰਧਾਨ ਵਾਇਸ ਪ੍ਰਧਾਨ ਅਤੇ ਸਾਰੇ ਅਹੁਦੇਦਾਰ ਸ਼ਾਮਿਲ ਹੋਏ ਔਰ ਇਹ ਮੀਟਿੰਗ ਜੋ ਸਾਡਾ ਪ੍ਰਾਚੀਨ ਉਦਾਸੀਨ ਮਹਾਮੰਡਲ ਪੰਜਾਬ ਹੈ ਜਿਹਦਾ ਗਠਨ ਜਿਹਦੀ ਇਕਾਈ ਦਾ ਗਠਨ ਬਹੁਤ ਸਮ ਪਹਿਲਾਂ ਉਲੀਕਿਆ ਗਿਆ ਸੀ ਜਿਹੜਾ ਕਿ ਸਾਡਾ ਰਜਿਸਟਰ ਹੋ ਗਿਆ ਰਜਿਸਟਰ ਹੋਣ ਦੀ ਖੁਸ਼ੀ ਜਿੱਥੇ ਮਹਾਂਪੁਰਸ਼ਾਂ ਨੇ ਵਧਾਈਆਂ ਸਾਂਝੀਆਂ ਕੀਤੀਆਂ ਖੁਸ਼ੀ ਦੇ ਮੌਕੇ ਸਾਰੇ ਇਕੱਠੇ ਹੋਏ ਉੱਥੇ ਇਸ ਮੰਡਲ ਦੀ ਅਗਲੀ ਜਿਹੜੀ ਰੂਪਰੇਖਾ ਹੈ ਜਿਹੜੇ ਅਗਲੇ ਕਾਰਜ ਆਉਣ ਵਾਲੇ ਸਮੇਂ ਦੇ ਵਿੱਚ ਕਰਨੇ ਆ ਉਹਦੇ ਵਿਚਾਰ ਉਹਦੇ ਵਾਸਤੇ ਸਾਰੇ ਮਹਾਂਪੁਰਸ਼ਾਂ ਨੇ ਬੜੇ ਸੁਚੱਜੇ ਮਾਹੌਲ ਦੇ ਵਿੱਚ ਵਿਚਾਰ ਵਟਾਂਦਰਾ ਕੀਤਾ ਸੋ ਬਾਬਾ ਸ੍ਰੀ ਚੰਦ ਜੀ ਭਗਵਾਨ ਕਿਰਪਾ ਕਰਨ ਸਾਡੇ ਸਮੂਹ ਉਦਾਸੀਨ ਭੇਖ ਉਦਾਸੀਨ ਪੰਚਾਇਤੀ ਅਖਾੜਾ ਵੱਡਾ ਔਰ ਉਦਾਸੀਨ ਪੰਚਾਇਤੀ ਅਖਾੜਾ ਨਿਆ ਸਾਰੇ ਮਹਾਂਪੁਰਸ਼ ਐਦੀ ਪ੍ਰੇਮ ਦੇ ਨਾਲ ਸਨੇਹ ਦੇ ਨਾਲ ਅਸੀਂ ਬਾਬਾ ਸ੍ਰੀ ਚੰਦ ਦਾ ਜਿਹੜਾ ਪ੍ਰਚਾਰ ਪ੍ਰਸਾਰ ਹੈ ਉਹ ਦੁਨੀਆ ਦੇ ਕੋਨੇ ਕੋਨੇ ਤੱਕ ਪਹੁੰਚਾ ਸਕੀਏ ਸੋ ਇਸ ਦੇ ਉੱਪਰ ਬੜੀਆਂ ਲੰਮੀਆਂ ਵਿਚਾਰਾਂ ਹੋਈਆਂ ਸੋ ਵਿਚਾਰਾਂ ਦੇ ਨੂੰ ਅਮਲੀ ਜਿਹੜਾ ਰੂਪ ਹੈ ਉਹ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਮਹਾਂਪੁਰਸ਼ ਆਪਣੇ ਆਪਣੇ ਸਥਾਨਾਂ ਤੋਂ ਇਸ ਨੂੰ ਜ਼ੋਰਦਾਰ ਢੰਗ ਦੇ ਨਾਲ ਬਾਬਾ ਸ੍ਰੀ ਚੰਦ ਦਾ ਪ੍ਰਚਾਰ ਹੈ ਉਹਨੂੰ ਸ਼ੁਰੂ ਕਰਨਗੇ ਅਤੇ ਕਰ ਵੀ ਰਹੇ ਨੇ ਸੋ ਇਹੀ ਅੱਜ ਸਾਰਿਆਂ ਨੇ ਸੰਕਲਪ ਲਿੱਤਾ ਔਰ ਜਿੰਨੇ ਵੀ ਮਹਾਂਪੁਰਸ਼ ਸਾਡੇ ਇਸ ਸਥਾਨ ਦੇ ਉੱਪਰ ਪਹੁੰਚੇ ਮੈਂ ਸਾਰੇ ਮਹਾਂਪੁਰਸ਼ਾਂ ਦਾ ਸਾਰੇ ਅਹੁਦੇਦਾਰ ਸਹਿਬਾਨਾਂ ਦਾ ਸਾਰਿਆਂ ਨੂੰ ਜੀਆਂ ਆਖਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਨਾਲ ਹੀ ਸਾਡੇ ਉਦਾਸੀਨ ਆਚਾਰੀਆ ਜਗਤ ਗੁਰੂ ਬਾਬਾ ਸ੍ਰੀ ਚੰਦ ਭਗਵਾਨ ਜੀ ਦਾ ਜਿਹੜਾ ਅਵਤਾਰ ਦਿਹਾੜਾ ਜਨਮ ਦਿਹਾੜਾ 530ਵਾਂ ਉਹ ਅਗਲੇ 12 ਸਤੰਬਰ ਨੂੰ ਆ ਰਿਹਾ ਜਿਹੜਾ ਪੂਰੇ ਪੰਜਾਬ ਨੇ ਪੂਰੇ ਹਿੰਦੁਸਤਾਨ ਪੂਰੇ ਵਰਲਡ ਦੇ ਵਿੱਚ ਬੜਾ ਸ਼ਰਧਾ ਅਤੇ ਪ੍ਰੇਮ ਦੇ ਨਾਲ ਮਨਾਇਆ ਜਾ ਰਿਹਾ ਸੋ ਮੈਂ ਜਿੰਨੀਆਂ ਵੀ ਸੰਗਤਾਂ ਜਿੰਨੇ ਭੇਖ ਭਗਵਾਨ ਇਸ ਬਾਬਾ ਸ੍ਰੀ ਚੰਦ ਨੂੰ ਪ੍ਰੇਮ ਕਰਨ ਵਾਲੀਆਂ ਸੰਗਤਾਂ ਇਸ ਟੀਵੀ ਦੇ ਮੱਧ ਰਾਹੀਂ ਸਾਨੂੰ ਵੇਖ ਰਹੀਆਂ ਨੇ ਮੈਂ ਉਹਨਾਂ ਸਾਰਿਆਂ ਨੂੰ ਜਿੱਥੇ ਬਾਬਾ ਸ੍ਰੀ ਚੰਦ ਦੇ ਆਉਣ ਵਾਲੇ ਜਨਮ ਦਿਹਾੜੇ ਦੀਆਂ ਸਾਡੇ ਪ੍ਰਾਚੀਨ ਉਦਾਸੀਨ ਮਹਾਂਮੰਡਲ ਪੰਜਾਬ ਵੱਲੋਂ ਲੱਖ ਲੱਖ ਵਧਾਈਆਂ ਦਿੰਦਾ ਉੱਥੇ ਇਹੀ ਅਰਦਾਸ ਬੇਨਤੀ ਕਰਦਾ ਕਿ ਬਾਬਾ ਸ੍ਰੀ ਚੰਦ ਜੀ ਭਗਵਾਨ ਤੁਹਾਡੇ ਸਾਰਿਆਂ 'ਤੇ ਕਿਰਪਾ ਬਣਾਈ ਰੱਖਣ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਉਣ ਔਰ ਅਸੀਂ ਜੋ ਸਮਾਜ ਦੇ ਵਿੱਚ ਸੁਨੇਹਾ ਆਪਸੀ ਭਾਈਚਾਰਕ ਸਾਂਝ ਆਪਸੀ ਜਿਹੜਾ ਪ੍ਰੇਮ ਭਾਵਨਾ ਉਹਦੀ ਮਿਸਾਲ ਦਿੰਦੇ ਬਾਬਾ ਸ੍ਰੀ ਚੰਦ ਦਾ ਜਨਮ ਦਿਹਾੜਾ ਸਾਰੇ ਇਕੱਠੇ ਹੋ ਕੇ ਮਨਾਈਏ ਸੋ ਇਹੀ ਸਾਰੀਆਂ ਸੰਗਤਾਂ ਨੂੰ ਸਾਰੇ ਮਹਾਂਪੁਰਸ਼ਾਂ ਨੂੰ ਬੇਨਤੀ ਬੋਲ ਜਗਤ ਸ੍ਰੀ ਚੰਦਰ ਭਗਵਾਨ ਕੀ ਜੈ।